अज तुहाडी मुलाकात उस नौजवान नाल करवाउण जा रहे हैं जिन्हां वल्लों आस्ट्रेलिया जाके आस्ट्रेलिया की पुलिस की भर्ती देखी गई, उस तो बाद आस्ट्रेलिया पुलिस के विच इह भर्ती हो गए ने। मैं चाहुंदा सी कि मतलब मैं अपने परिवार का नाम रोशन करा, अपने पिंड का दूजोवाल मेरा पिंड है, मैं चाहुंदा सी साडे जिहड़े परिवार है उत्थे उन्हां दा मैं नाम रोशन करा, है ना, कुछ किसी ना किसी मुकाम ते पहुंचा। बहुत खुशी हुई भैणां नूं, मदर नूं बहुत खुशी हुई, है ना, साडे पिंड दूजोवाल जिन्हां नूं पता लग्गा कि मैं चाइल्ड प्रोटैक्शन दे विच बतौर सीनियर सोशल वर्कर की मैनूं पोजीशन मिली चाइल्ड प्रोटैक्शन ऑफिसर, ते सारे नूं बहुत खुशी हुई, ते बहुत माण वाली गल। पिछले साल मैनूं उत्थों की गवर्नमेंट साउथ आस्ट्रेलिया की गवर्नमेंट गवर्नर मल्टीकल्चरल अवार्ड मिलिया सी। मैं ही मतलब एक संदेश मतलब एक सुनेहा ही देना चाहुंदा अपने बच्चे नूं कि जे आपां अपना देश छड्ड के जाने हैं किसी दूजे देश दे विच, सानूं अपरचुनिटीज़ का फायदा उठाना चाहिए। सत श्री अकाल टीबीएन देख रहे दर्शकों का, मैं प्रदीप अरोड़ा हार्दिक स्वागत करता हाँ। दोस्तों तस्वीर पंजाब दी प्रोग्राम दे विच अज तुहाडी मुलाकात उस नौजवान नाल करवाउण जा रहे हैं जिन्हां वल्लों आस्ट्रेलिया जाके आस्ट्रेलिया दी पुलिस दी भर्ती देखी गई, उस तो बाद आस्ट्रेलिया पुलिस दे विच इह भर्ती हो गए ने। सो साडे नाल इह नौजवान मौजूद, इहनां नाल गलबात करदे हां। हाँ जी सर, स्वागत है जी। सत श्री अकाल जी। सत श्री अकाल जी सारे देख रहे स्रोतियां नूं, बहुत बहुत सत श्री अकाल जी। की नाम है तुहाडा? मेरा नाम जी इंद्रबीर सिंह जी। इंद्रबीर जी, पंजाबी जिथे भी जाते हैं वड्डियां मल्लां मारते हैं, चाहे वह देश की गल की जाए चाहे विदेशों की गल की जाए, तो आस्ट्रेलिया किहड़े सन दे विच तुसीं जांदे हो? मैं जी 2016 दे विच अपनी प्लस टू कंप्लीट करके तो स्टूडेंट वीजे पर गया सी, अज तो 7-8 साल पहलों, तो फिर उत्थे आपां ग्रेजुएशन की है ना, 4 साल की बैचलर ऑफ सोशल वर्क यूनिवर्सिटी ऑफ साउथ आस्ट्रेलिया, दक्षणी आस्ट्रेलिया दे विच शहर है एडिलेड, तो वो शहर के यूनिवर्सिटी ऑफ साउथ आस्ट्रेलिया, तो फिर उत्थे जाके मैं अपनी जी अगे की विद्या सिक्ख्या प्राप्त की उतो। तो स्कूलिंग की गल की जाए तो किस स्कूल तो एजुकेशन प्राप्त की? मैं जी अपना इतने अजनाले ऑल सेंट्स कॉन्वेंट स्कूल उत्थे मैं 10वीं तक उत्थे पढ़िया जी, तो फिर प्लस वन प्लस टू फिर मैं इधर सतलाणी साहब अटारी के नेड़े उत्थे मैं अपनी प्लस वन प्लस टू की जी। तो जो स्कूल पढ़ते ही कि उदों तुहाडी फ्यूचर प्लैनिंग की सी, की सोचा सी कि मैं नहीं? अक्सर अं देखते हैं कि लोग पंजाब पुलिस की भर्ती देखते हैं, है ना, कोई सब इंस्पैक्टर बनना चाहता, कोई IPS भी बनना चाहता, कोई कॉन्सटेबल भी भर्ती हूँ, तो तुम सोचा कि तुम आस्ट्रेलिया जाओगे और आस्ट्रेलिया पुलिस के भर्ती होवोगे? हाँ जी, मेरा मेन मोटिव जो अपना मेहनत कर, मैं सोचा कि मतलब अपना जो सू सारा कुछ परमात्मा ने दिता वा, है ना, सारिया अपरचुनिटीज़ दिखाई, तो फिर आप अपरचुनिटीज़ का फायदा उठाइए, तो आप जे साडे मतलब सानू कुछ पढ़ना लिखना आउंदा वा, तो फिर आप जो भी साडे को रिसोर्सिस आप यूज़ करिए, तो मेहनत मेहनत वाली ध्यान दिता जी ज़्यादा, जो मतलब पहले 4 साल उत्थे यूनिवर्सिटी की पढ़ाई भी तुहानू पता काफ़ी, है ना, मतलब हार्ड हुंदी है ना, उत्थे बाहर जो आप एक सिस्टम तो उठ के दूजे सिस्टम से जाने, है ना, इत्थे इंडिया का सिस्टम थोड़ा थ्योरी बेस्ड है ना, उत्थे बाहरले देश आप जो जाने उत्थे यूनिवर्सिटी के पढ़ाई जी प्रैक्टिकल हुंदा ज़्यादा, है ना, तो रट्टे मारन की जगह सानू मतलब सीखना पैंदा सारा कुछ कि आप किवें किसी नाल गलबात करनी आ, तो किवें आप जो भी सब्जेक्ट होंगे जो भी कोर्सेज होंगे आपको समझना पैंदा, हर एक चीज़ समझनी पैंदी, है ना, फिर मेहनत ही मेहनत के उपर ही मैं जोर दिता। मेरे मदर मेरे फादर साहब पटवारी से, उन्हां दी मतलब डैथ हो गई थी, है ना, तो मैं चाहुंदा सी कि मतलब मैं अपने परिवार का नाम रोशन करा, अपने पिंड का दूजोवाल मेरा पिंड है, मैं चाहुंदा सी साडे जिहड़े परिवार है उत्थे उन्हां दा मैं नाम रोशन करा, है ना, कुछ किसी ना किसी मुकाम ते पहुंचा, तो चलो मेहनत करते रहे हैं, मेहनत जारी रखी है, तो मेहनत जारी रहेगी अगे भी, है ना, तो आप अपनी कम्यूनिटी का नाम रोशन करिए, अपने परिवार का नाम रोशन करिए, सज्जना मित्रों का नाम रोशन करिए। सो मेरा मेन मकसद आही कि मैं मेहनत करा, बाकी परमात्मा के हाथ डोर से, है ना, तो परमात्मा ने साडी लाज रखी है जी। तुसीं गल अंतर दस रहे सी इंडिया ते विदेशी पढ़ाई दी, की फर्क लगा? तुसीं इत्थे ICSE बोर्ड कीती 10th तक, है ना, तो
ਇੱਧਰ ਦੀ ਪੜ੍ਹਾਈ ਦੇ ਵਿੱਚ ਅਤੇ ਉੱਧਰ ਦੀ ਪੜ੍ਹਾਈ ਵਿੱਚ ਕੀ ਫਰਕ ਲੱਗਾ, ਕੀ ਖਾਸ ਉੱਧਰ ਦੀ ਪੜ੍ਹਾਈ ਦੇ ਵਿੱਚ ਹੈਗਾ ਅਤੇ ਔਰ ਇੰਡੀਆ ਦੀ ਗੱਲ ਕੀਤੀ ਜਾਵੇ ਤਾਂ ਇੱਥੋਂ ਦੀ ਕੀ ਖਾਸੀਅਤ ਹੈ? ਇਹ ਚਲੋ ਮੈਂ ਪੜ੍ਹਾਈ ਇੱਥੇ ਕੀਤੀ ਕੋਨਵੈਂਟ ਸਕੂਲ, ਵੀ ਬੇਸ ਬਹੁਤ ਵਧੀਆ ਬਣ ਗਿਆ ਨਾ ਆਈਸੀਐੱਸਈ ਤੱਕ। ਆਈਸੀਐੱਸਈ 10ਵੀਂ ਤੱਕ ਮੈਂ ਆਈਸੀਐੱਸਈ ਪੜ੍ਹਿਆ, ਵਧੀਆ ਬੇਸ ਬਣ ਗਿਆ, ਸਾਨੂੰ ਸਮਝ ਲੱਗਣ ਲੱਗ ਪਈ ਵੀ ਕਿੱਦਾਂ ਚੀਜ਼ਾਂ ਨੂੰ ਆਪਾਂ ਸਿੱਖਣਾ ਵਾ, ਕਿੱਦਾਂ ਆਪਾਂ ਇੰਪਲੀਮੈਂਟ ਕਰਨਾ ਵਾ, ਹੈ ਨਾ, ਜਿਹੜੀਆਂ ਆਪਾਂ ਥਿਊਰੀਸ ਪੜ੍ਹਦੇ ਹਾਂ ਉਹਨਾਂ ਨੂੰ ਆਪਾਂ ਕਿੱਦਾਂ ਇੰਪਲੀਮੈਂਟ ਕਰਨਾ ਵਾ, ਪ੍ਰੈਕਟੀਕਲ ਲਾਈਫ ਦੇ ਵਿੱਚ ਆਪਾਂ ਕਿਵੇਂ ਉਹ ਚੀਜ਼ਾਂ ਨੂੰ ਹੈ ਨਾ ਯੂਜ਼ ਕਰਨਾ। ਫਿਰ ਜਦੋਂ ਮੈਂ ਉੱਥੇ ਗਿਆ ਬਾਹਰ ਯੂਨੀਵਰਸਿਟੀਜ਼ ਵਿੱਚ, ਉੱਥੇ ਜਦੋਂ ਮਤਲਬ ਸਾਰਾ ਸਿਸਟਮ ਹੀ ਐਜੂਕੇਸ਼ਨ ਵੈਸਟਰਨ ਸਿਸਟਮ ਹੈ ਨਾ, ਉਹਦੇ ਵਿੱਚ ਜ਼ਿਆਦਾਤਰ ਆਹੀ ਸਿਖਾਉਂਦੇ ਆ ਕਿ ਜਦੋਂ ਤੁਸੀਂ ਮਤਲਬ 2 ਘੰਟੇ ਦੀ ਕਲਾਸ ਲਾ ਕੇ ਤੁਸੀਂ ਬਾਅਦ 'ਚ ਬਾਕੀ ਦੇ ਘੰਟੇ ਜਿਹੜੇ ਬਚਦੇ ਹੋ ਤੁਸੀਂ ਪ੍ਰੈਕਟੀਕਲ ਕਰਨਾ ਹੁੰਦਾ ਕਿ ਤੁਸੀਂ ਕਿੱਦਾਂ ਜੋ ਵੀ ਤੁਹਾਡੀਆਂ ਸਕਿੱਲਸ ਨੇ, ਜੋ ਵੀ ਤੁਸੀਂ ਨੌਲੇਜ ਹੈ, ਤੁਸੀਂ ਮਤਲਬ ਐਜੂਕੇਸ਼ਨ ਦੇ ਜ਼ਰੀਏ ਨਾਲ ਤੁਸੀਂ ਜੋ ਵੀ ਸਕਿੱਲਸ ਮਤਲਬ ਹਾਸਲ ਕੀਤੀਆਂ, ਆਪਾਂ ਕਿੱਦਾਂ ਇੰਪਲੀਮੈਂਟ ਕਰ ਸਕਦੇ ਹਾਂ, ਆਪਣੇ ਕਮਿਊਨਿਟੀ ਨੂੰ ਕਿੱਦਾਂ ਗਿਵ ਬੈਕ ਕਰ ਸਕਦੇ ਹਾਂ, ਜੋ ਵੀ ਤੁਸੀਂ ਸਿੱਖਿਆ ਵਾ, ਜੋ ਵੀ ਤੁਹਾਡਾ ਐਕਸਪੀਰੀਅੰਸ ਆ, ਲਿਵਡ ਐਕਸਪੀਰੀਅੰਸ ਆ, ਜੋ ਵੀ ਆ ਉਹ ਉੱਥੇ ਉੱਥੋਂ ਦੇ ਸਿਸਟਮ ਦੇ ਵਿੱਚ ਸਾਨੂੰ ਉਹ ਚੀਜ਼ਾਂ ਜਿਹੜਾ ਤੁਹਾਡਾ ਆਪ ਦਾ ਪਰਸਨਲ ਲਿਵਡ ਐਕਸਪੀਰੀਅੰਸ ਹੁੰਦਾ ਵਾ ਉਹ ਫਿਰ ਸਾਨੂੰ ਸਿਖਾਉਂਦੇ ਆ ਕਿ ਕਿੱਦਾਂ ਤੁਸੀਂ ਯੂਜ਼ ਕਰ ਸਕਦੇ ਜੋ ਉੱਥੇ। ਬਾਹਰਲੇ ਦੇਸ਼ਾਂ ਦੇ ਵਿੱਚ ਕਲਚਰ ਦੀ ਬਹੁਤ ਵੱਡੀ ਅਹਿਮੀਅਤ ਹੈ ਨਾ, ਵੀ ਜਿਹੜੇ ਹਰ ਕੋਈ ਬੰਦਾ ਜਦੋਂ ਜਿੱਦਾਂ ਇੰਡੀਆ ਤੋਂ ਗਿਆ ਜਾਂ ਅਫਗਾਨਿਸਤਾਨ ਤੋਂ ਗਿਆ ਜਾਂ ਪਾਕਿਸਤਾਨ ਤੋਂ ਗਿਆ, ਕਿਸੇ ਵੀ ਹੋਰ ਕੰਟਰੀ ਤੋਂ ਗਿਆ, ਉਹ ਆਪਣਾ ਕਲਚਰ ਆਪਣੇ ਨਾਲ ਲੈ ਕੇ ਜਾਂਦਾ ਹੈ ਨਾ, ਅਤੇ ਕਈ ਵਾਰ ਕਲਚਰਲ ਡਿਫਰੈਂਸਿਸ ਕਰਕੇ ਵੀ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ। ਪਹਿਲੋਂ ਸ਼ੁਰੂ 'ਚ ਜਿੱਦਾਂ ਮੈਂ ਗਿਆ ਸੀ, ਇੰਟਰਨੈਸ਼ਨਲ ਸਟੂਡੈਂਟ ਹਾਂ ਮੈਂ, ਹੈ ਨਾ, ਫੀਸ ਵੀ ਬਹੁਤ ਜ਼ਿਆਦਾ ਸੀ ਹੈ ਨਾ, ਕੰਮ ਕਾਰ ਵੀ ਚਲੋ ਉਦੋਂ ਸਾਰੇ ਕੰਮ ਕਰਨੇ ਪੈਂਦੇ ਹੈ ਨਾ, ਉੱਥੇ ਪਹਿਲਾਂ ਜਾ ਕੇ ਤਾਂ ਕੋਈ ਵੀ, ਮੈਂ ਜਸਟ ਇੱਕ ਐਗਜ਼ਾਮਪਲ ਦਿੰਦਾ ਕਿ ਜਦੋਂ ਆਪਾਂ ਇੱਕ ਬੂਟੇ ਨੂੰ ਪੱਟ ਕੇ ਦੂਜੀ ਜਗ੍ਹਾ ਲਾਉਂਦੇ ਹਾਂ ਨਾ, ਅਤੇ ਉਹਦਾ ਸਾਨੂੰ ਸ਼ੋਰ ਨਹੀਂ ਹੁੰਦਾ ਕਿ ਉਹ ਚੱਲੇਗਾ ਬੂਟਾ, ਮਤਲਬ ਫਲ ਦੇਵੇਗਾ ਸਾਨੂੰ ਕਿ ਨਹੀਂ। ਉਹਨੂੰ ਕੇਅਰ ਵੀ ਜ਼ਿਆਦਾ ਚਾਹੀਦੀ ਆ, ਉਹਨੂੰ ਖਾਦ ਵੀ ਜ਼ਿਆਦਾ ਚਾਹੀਦੀ ਆ, ਉਹਨੂੰ ਪਾਣੀ ਵੀ ਜ਼ਿਆਦਾ ਚਾਹੀਦਾ, ਹਰ ਇੱਕ ਚੀਜ਼ ਜ਼ਿਆਦਾ ਚਾਹੀਦੀ। ਸੇਮ ਸਾਡੇ ਜਿੱਦਾਂ ਆਪਾਂ ਮਾਈਗ੍ਰੈਂਟਸ ਹੁੰਦੇ ਹਾਂ, ਸਾਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੁੰਦੀ, ਸਾਨੂੰ ਐਕਸਟਰਾ ਕੇਅਰ ਦੀ ਜ਼ਰੂਰਤ ਹੁੰਦੀ ਆ, ਸਾਨੂੰ ਐਕਸਟਰਾ ਸਪੋਰਟ ਦੀ ਜ਼ਰੂਰਤ ਹੁੰਦੀ ਆ। ਅਤੇ ਮੈਨੂੰ ਲੱਗਦਾ ਕਿ ਐਡੀਲੇਡ ਦੇ ਵਿੱਚ ਸਾਡੀ ਕਮਿਊਨਿਟੀ ਨੇ ਮੇਰੀ ਬਹੁਤ ਹੈਲਪ ਕੀਤੀ, ਯੂਨੀਵਰਸਿਟੀ ਜਿੱਥੇ ਮੈਂ ਪੜ੍ਹਦਾ ਸੀ ਉਹਨਾਂ ਨੇ ਬਹੁਤ ਹੈਲਪ ਕੀਤੀ, ਮੇਰੀਆਂ ਸਿਸਟਰਸ ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ, ਹੈ ਨਾ, ਜਿਹੜਾ ਵੀ ਇਨਸਾਨ ਮੇਰੇ ਨਾਲ ਜੁੜਿਆ ਉਹਨਾਂ ਨੇ ਬਹੁਤ ਹੈਲਪ ਕੀਤੀ। ਅਤੇ ਮੈਂ ਕਈ ਲੋਕਾਂ ਦਾ ਦੇ ਨਹੀਂ ਦੇ ਸਕਦਾ ਕਿ ਜੋ ਵੀ ਮੈਂ ਉਹਨਾਂ ਕਰਕੇ, ਹੈ ਨਾ, ਆਪਣੇ ਮਾਂ ਦਾ, ਆਪਣੇ ਬਜ਼ੁਰਗਾਂ ਦਾ, ਜੋ ਵੀ ਹੈ ਨਾ, ਆਪਣੇ ਰਿਸ਼ਤੇਦਾਰਾਂ ਦਾ, ਉਹਨਾਂ ਨੇ ਬਹੁਤ ਸਾਥ ਦਿੱਤਾ ਮੇਰਾ, ਠੀਕ ਹੈ ਜੀ। ਬਾਕੀ ਵੇਖੀ ਆਪਾਂ ਮਤਲਬ ਵੇਖਦੇ ਹਾਂ ਜਦੋਂ ਬੱਚੇ ਜਾਂਦੇ ਇੱਥੇ ਯੂਨੀਵਰਸਿਟੀ 'ਚ ਐਡਮਿਸ਼ਨ ਲੈਂਦੇ ਆ, 1 ਸਮੈਸਟਰ ਲਾ ਕੇ ਜਾਂ 2 ਸਮੈਸਟਰ ਲਾ ਕੇ ਫਿਰ ਪੜ੍ਹਾਈ ਛੱਡ ਦਿੰਦੇ ਹਨ। ਪਰ ਮੇਰਾ ਇੱਕ ਇਹੀ ਸੰਦੇਸ਼ ਹੈ ਕਿ ਜੇ ਆਪਾਂ ਆਪਣੀ ਪੜ੍ਹਾਈ ਨੂੰ ਕੰਟੀਨਿਊ ਕਰੀਏ ਅਤੇ ਜੇ ਤੁਹਾਡੇ ਕੋਲ ਓਪਰਚੁਨਿਟੀਜ਼ ਹੈਗੀਆਂ, ਕਿਉਂਕਿ ਆਸਟ੍ਰੇਲੀਆ, ਕੈਨੇਡਾ ਉਹ ਜਿਹੜੀਆਂ ਕੰਟਰੀਜ਼ ਆ, ਫੁੱਲ ਆਫ ਓਪਰਚੁਨਿਟੀਜ਼, ਹੈ ਨਾ, ਜੇ ਤੁਹਾਨੂੰ ਓਪਰਚੁਨਿਟੀਜ਼ ਮਿਲਦੀਆਂ ਤਾਂ ਸਾਨੂੰ ਦੋਵੇਂ ਹੱਥ ਖੋਲ੍ਹ ਕੇ ਓਪਰਚੁਨਿਟੀਜ਼ ਨੂੰ ਗ੍ਰੈਬ ਕਰਨਾ ਚਾਹੀਦਾ। ਤਾਂ ਜਦੋਂ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਨਾਲ ਇਹ ਗੱਲ ਸਾਂਝੀ ਕੀਤੀ ਕਿ ਮੈਂ ਪੁਲਿਸ ਦੇ ਵਿੱਚ ਭਰਤੀ ਹੋਣਾ ਚਾਹੁੰਦਾ, ਤਾਂ ਪਰਿਵਾਰਕ ਮੈਂਬਰਾਂ ਦੀ ਕੀ ਪ੍ਰਤੀਕਿਰਿਆ ਸੀ? ਹਾਂਜੀ, ਬਹੁਤ ਖੁਸ਼ੀ ਜੀ, ਬਹੁਤ ਖੁਸ਼ੀ ਹੋਈ ਭੈਣਾਂ ਨੂੰ, ਮਦਰ ਨੂੰ ਬਹੁਤ ਖੁਸ਼ੀ ਹੋਈ, ਹੈ ਨਾ, ਸਾਡੇ ਪਿੰਡ ਦੂਜੋਵਾਲ ਜਿਨ੍ਹਾਂ ਨੂੰ ਪਤਾ ਲੱਗਿਆ ਕਿ ਮੈਂ ਚਾਈਲਡ ਪ੍ਰੋਟੈਕਸ਼ਨ ਦੇ ਵਿੱਚ ਬਤੌਰ ਸੀਨੀਅਰ ਸੋਸ਼ਲ ਵਰਕਰ ਦੀ ਮੈਨੂੰ ਪੋਜੀਸ਼ਨ ਮਿਲੀ ਚਾਈਲਡ ਪ੍ਰੋਟੈਕਸ਼ਨ ਆਫਿਸਰ, ਅਤੇ ਸਾਰਿਆਂ ਨੂੰ ਬਹੁਤ ਖੁਸ਼ੀ ਹੋਈ ਅਤੇ ਬਹੁਤ ਮਾਣ ਵਾਲੀ ਗੱਲ, ਕਿਉਂਕਿ ਮੇਰੇ ਖਿਆਲ ਦੇ ਵਿੱਚ ਉੱਥੇ ਮਤਲਬ 5-7 ਹਜ਼ਾਰ ਇੰਪਲੋਈਜ਼ ਜਿਹੜੇ ਉਹ ਕੰਮ ਕਰਦੇ ਡਿਪਾਰਟਮੈਂਟ ਦੇ ਵਿੱਚ, ਉਹਨਾਂ ਵਿੱਚੋਂ ਇਕੱਲਾ ਮੈਂ ਸਰਦਾਰ ਮਤਲਬ ਪਗੜੀਧਾਰੀ ਸਰਦਾਰ ਮਤਲਬ ਕੰਮ ਕਰਨ ਵਾਲਾ ਇਸ ਮਹਿਕਮੇ ਦੇ ਵਿੱਚ, ਅਤੇ ਮਤਲਬ ਬਹੁਤ ਮਾਣ ਵਾਲੀ ਗੱਲ ਹੈ ਜੀ, ਬਹੁਤ ਮਾਣ ਮਹਿਸੂਸ ਹੁੰਦਾ ਵਾ ਕਿ ਆਪਾਂ ਇੱਕ ਛੋਟੇ ਜਿਹੇ ਪਿੰਡ ਤੋਂ, ਹੈ ਨਾ, ਉੱਠ ਕੇ ਆਪਾਂ ਉੱਥੇ ਗਏ ਹਾਂ, ਮਿਹਨਤ ਕੀਤੀ ਆ, ਪਹਿਲਾਂ ਜਾ ਕੇ ਹਰ ਇਹਨੂੰ ਕਠਿਨਾਈਆਂ ਆਉਂਦੀਆਂ, ਪਰ ਜਦੋਂ ਆਪਾਂ ਉਹਨਾਂ ਨੂੰ ਓਵਰਕਮ ਕਰਦੇ ਹਾਂ ਫਿਰ ਮੈਨੂੰ ਲੱਗਦਾ ਕਿ ਉਹਦਾ ਨਤੀਜਾ ਵਧੀਆ ਹੁੰਦਾ ਜੀ, ਫਰੂਟਫੁੱਲ ਮਤਲਬ ਉਹਦਾ ਜਿਹੜਾ ਫਲ ਮਿਲਦਾ ਬਹੁਤ ਵਧੀਆ ਹੁੰਦਾ ਜੀ। ਹਾਂਜੀ, ਤਾਂ ਮੈਨੂੰ ਇਹ ਦੱਸੋ ਕਿ ਕਿੰਨਾ ਕੋਈ ਡਿਫੀਕਲਟ ਰਿਹਾ ਭਰਤੀ ਹੋਣਾ, ਕਿੰਨੇ ਕੋਈ ਜਿਹੜੇ ਤੁਸੀਂ ਟੈਸਟ ਦਿੱਤੇ, ਕਿੰਨਾ ਕੁ ਸਮਾਂ ਤੁਹਾਨੂੰ ਪੜ੍ਹਨਾ ਪਿਆ? ਹਾਂਜੀ, ਚਲੋ ਜਦੋਂ ਮੈਂ ਆਪਣੀ ਪੜ੍ਹਾਈ ਦੇ ਮਤਲਬ 4th ਈਅਰ, 4 ਸਾਲ ਦੀ ਗ੍ਰੈਜੂਏਸ਼ਨ ਸੀ ਮੇਰੀ ਬੈਚਲਰ ਆਫ ਸੋਸ਼ਲ ਵਰਕ, ਅਤੇ ਜਦੋਂ ਮੈਂ 4th ਈਅਰ ਦੇ ਵਿੱਚ ਆਪਣੀਆਂ ਪਲੇਸਮੈਂਟਸ ਨਾ ਲਾ ਰਿਹਾ ਸੀ ਡਿਪਾਰਟਮੈਂਟ ਫੋਰ ਚਾਈਲਡ ਪ੍ਰੋਟੈਕਸ਼ਨ ਦੇ ਵਿੱਚ, ਅਤੇ ਜਦੋਂ ਮੈਂ ਮਤਲਬ ਕਿਨਾਰੇ 'ਤੇ ਹਾਂ ਮਤਲਬ ਫਿਨਿਸ਼ ਕਰਨ ਦੇ ਮਤਲਬ ਕੰਢੇ 'ਤੇ ਸੀ, ਉਦੋਂ ਮੈਨੂੰ ਉਹਨਾਂ ਨੇ ਜੋਬ ਆਫਰ ਕੀਤੀ ਕਿ ਆਪਾਂ ਚਾਹੁੰਦੇ ਕਿ ਤੂੰ ਸਾਡੇ ਨਾਲ ਕੰਮ ਕਰ, ਸਾਡੇ ਡਿਪਾਰਟਮੈਂਟ ਦੇ ਵਿੱਚ ਕੰਮ ਕਰ, ਕਿਉਂਕਿ ਤੇਰੇ ਕੋਲ ਨੌਲੇਜ ਆ ਆਪਣੇ ਇੰਡੀਅਨ ਕਲਚਰ ਦੇ ਬਾਰੇ ਨੌਲੇਜ ਆ, ਜਾਂ ਲਾਗੇ ਪਾਕਿਸਤਾਨ ਕਲਚਰ ਬਾਰੇ ਨੌਲੇਜ ਆ, ਜਾਂ ਮਤਲਬ ਨੇਪਾਲ ਜਿੰਨੀਆਂ ਆਪਣੀ ਲਾਗੇ ਲਾਗੇ ਕੰਟਰੀਜ਼ ਹੈ ਨਾ, ਪੈਨ ਇੰਡੀਅਨ ਕੰਟਰੀਜ਼, ਉਹਨਾਂ ਬਾਰੇ ਨੌਲੇਜ ਹੈ ਵਾ, ਆਪਣੇ ਰਿਲੀਜਨ ਦੀ ਨੌਲੇਜ ਆ, ਸਿੱਖ ਰਿਲੀਜਨ ਦੀ ਨੌਲੇਜ ਆ, ਅਤੇ ਆਪਾਂ ਚਾਹੁੰਦੇ ਹਾਂ ਕਿ ਜਿਹੜੀਆਂ ਪਰਿਵਾਰਾਂ ਦੇ ਵਿੱਚ ਪ੍ਰੋਬਲਮਸ ਆਉਂਦੀਆਂ ਵਾ ਇੰਡੀਅਨ ਪਰਿਵਾਰਾਂ ਦੇ ਵਿੱਚ, ਜਾਂ ਉਹਨਾਂ ਨੂੰ ਕਿਸ ਤਰੀਕੇ ਨਾਲ ਆਪਾਂ ਡੀਲ ਕਰ ਸਕਦੇ ਹਾਂ, ਹੈ ਨਾ, ਕਿਉਂਕਿ ਜਿਹੜਾ ਮੇਰਾ ਰੋਲ ਆ ਉੱਥੇ ਆਪਣਾ ਸੋਸ਼ਲ ਵਰਕਰ ਦਾ ਰੋਲ ਹੈ, ਚਾਈਲਡ ਪ੍ਰੋਟੈਕਸ਼ਨ ਆਫਿਸਰ, ਅਤੇ ਜਿੱਦਾਂ ਆਪਣੇ ਇੰਡੀਆ ਦੇ ਵਿੱਚ ਮਹਿਲਾ ਬਾਲ ਵਿਕਾਸ ਮਹਿਕਮਾ ਮੰਤਰਾਲਿਆ ਆਪਣੇ ਇੰਡੀਆ ਦੇ ਵਿੱਚ, ਉੱਦਾਂ ਹੀ ਸੇਮ ਉੱਥੇ ਮਹਿਕਮਾ ਡਿਪਾਰਟਮੈਂਟ ਫੋਰ ਚਾਈਲਡ ਪ੍ਰੋਟੈਕਸ਼ਨ, ਉਹਦੇ ਵਿੱਚ ਇੱਦਾਂ ਹੁੰਦਾ ਕਿ ਜਦੋਂ ਕਿਸੇ ਵੀ ਘਰ ਦੇ ਵਿੱਚ ਕੋਈ ਪ੍ਰੋਬਲਮ ਹੋਵੇ, ਲੜਾਈ ਝਗੜਾ
ਸਾਡੇ ਕੋਲ ਕੇਸ ਹੁੰਦਾ ਫਿਰ ਆਪਾਂ ਜਾ ਕੇ ਇਨਵੈਸਟੀਗੇਸ਼ਨ ਕਰਦੇ ਹਾਂ, ਉਹਨਾਂ ਨੂੰ ਸਪੋਰਟ ਕਰਦੇ ਹਾਂ, ਫੈਮਿਲੀਸ ਨੂੰ ਦੱਸਦੇ ਹਾਂ, ਕਿਉਂਕਿ ਆਪਾਂ ਦੇਖਦੇ ਹਾਂ ਇੱਥੇ ਜਦੋਂ ਸਾਡੇ ਬੱਚੇ ਸਾਨੂੰ ਤੰਗ ਕਰਦੇ ਹੁਣ ਤਾਂ ਚਲੋ ਥੋੜ੍ਹਾ ਚੇਂਜ ਹੋ ਗਿਆ ਨਾ ਐਜੂਕੇਸ਼ਨ ਦੇ ਨਾਲ, ਜਦੋਂ ਸਾਡੇ ਬੱਚੇ ਸਾਨੂੰ ਤੰਗ ਕਰਦੇ ਆਪਾਂ ਉਹਨਾਂ ਨੂੰ ਕੁੱਟ ਮਾਰ ਲੈਂਦੇ ਹਾਂ ਨਾ, ਪਰ ਉਹ ਚੀਜ਼ਾਂ ਉਹ ਆਸਟ੍ਰੇਲੀਆ ਦੇ ਕਾਨੂੰਨ ਦੇ ਖਿਲਾਫ ਆ। ਆਪਾਂ ਕਿਸ ਉੱਧਰ ਬੱਚੇ ਨੂੰ ਟੱਚ ਨਹੀਂ ਕਰ ਸਕਦੇ। ਹਾਂਜੀ, ਆਪਾਂ ਉਹਨਾਂ ਨੂੰ ਹਰ ਪੇਰੈਂਟਸ ਨੂੰ ਰਾਈਟ ਹੁੰਦਾ ਕਿ ਆਪਣੇ ਬੱਚੇ ਨੂੰ ਸਮਝਾ ਲਿਆ ਕਿਸੇ ਤਰੀਕੇ ਨਾਲ ਸਮਝਾ ਲਿਆ ਜਾਵੇ, ਪਰ ਜਦੋਂ ਆਪਾਂ ਆਪਣੇ ਬੱਚਿਆਂ ਦੇ ਨਾਲ ਫਿਜ਼ੀਕਲੀ ਉਹਨਾਂ ਨੂੰ ਮਤਲਬ ਕੁੱਟਦੇ ਮਾਰਦੇ ਹਾਂ, ਫਿਰ ਉਹ ਚੀਜ਼ਾਂ ਬਹੁਤ ਨੁਕਸਾਨ ਪਹੁੰਚਾਉਂਦੀਆਂ ਬੱਚਿਆਂ ਦੀ ਇਮੋਸ਼ਨਲ ਵੈਲਬੀਇੰਗ ਨੂੰ ਅਤੇ ਫਿਜ਼ੀਕਲ ਵੈਲਬੀਇੰਗ ਨੂੰ। ਸੋ ਸਾਡੀ ਮੇਰੀ ਜੋਬ ਇਹ ਵਾ ਕਿ ਆਪਾਂ ਫੈਮਿਲੀਸ ਨੂੰ ਜਦੋਂ ਸਾਡੇ ਕੋਲ ਕੰਪਲੇਂਟ ਆਉਂਦੀ ਆ ਆਪਾਂ ਫੈਮਿਲੀਸ ਨੂੰ ਜਾ ਕੇ ਮਿਲਦੇ ਹਾਂ, ਉਹਨਾਂ ਨੂੰ ਦੱਸਦੇ ਹਾਂ ਕਿ ਜਿਹੜੀਆਂ ਕੰਟਰੀਜ਼ ਤੋਂ ਆਪਾਂ ਆਏ ਹਾਂ ਉੱਥੋਂ ਦਾ ਸਿਸਟਮ ਅਤੇ ਇੱਥੋਂ ਦਾ ਸਿਸਟਮ ਬਹੁਤ ਅਲੱਗ ਆ, ਅਤੇ ਉਹਨਾਂ ਨੂੰ ਆਪਾਂ ਸਮਝਾਉਂਦੇ ਹਾਂ ਕਿ ਕੀ ਚੀਜ਼ਾਂ ਆਪਾਂ ਕਰ ਸਕਦੇ ਹਾਂ। ਉਹਨਾਂ ਦਾ ਰਾਈਟ ਆ ਆਪਣੇ ਬੱਚਿਆਂ ਨੂੰ ਸਮਝਾਉਣਾ, ਸਹੀ ਰਸਤੇ ਪਾਉਣਾ, ਪਰ ਕਿਸੇ ਹੱਦ ਤੱਕ। ਇਹ ਨਹੀਂ ਕਿ ਆਪਾਂ ਆਪਣੇ ਬੱਚੇ ਨੂੰ ਕੁੱਟੀ ਮਾਰੀ ਜਾਈਏ ਜਾਂ ਉਹਨਾਂ ਨੂੰ ਗਾਲੀ ਗਲੋਚ, ਹੈ ਨਾ, ਕਿਉਂਕਿ ਜਿਹੜੇ ਫਿਜ਼ੀਕਲ ਡਿਸਿਪਲਿਨਿੰਗ ਨਾਲੋਂ ਜਿਹੜਾ ਆਪਾਂ ਇਮੋਸ਼ਨਲ ਕਿਸੇ ਨੂੰ ਆਪਾਂ ਮਤਲਬ ਗਾਲੀ ਗਲੋਚ ਕਰਦੇ ਹਾਂ ਆਪਣੇ ਬੱਚਿਆਂ ਨੂੰ ਜਾਂ ਝਿੜਕਦੇ ਹਾਂ, ਉਹ ਚੀਜ਼ਾਂ ਜ਼ਿਆਦਾ ਨੁਕਸਾਨ ਪਹੁੰਚਾਉਂਦੀਆਂ ਵਾ ਜਿਹੜਾ ਫਿਜ਼ੀਕਲ ਆਪਾਂ ਕਿਸੇ ਨੂੰ ਕੁੱਟਦੇ ਮਾਰਦੇ ਹਾਂ, ਕਿਉਂਕਿ ਜਿਹੜੀ ਫਿਜ਼ੀਕਲ ਇੰਜਰੀਜ਼ ਹੁੰਦੀਆਂ ਉਹ ਸਾਨੂੰ ਉੱਪਰੋਂ ਦੇਖ ਦਿੰਦੀਆਂ ਸਾਡੇ ਸਰੀਰ ਤੋਂ, ਪਰ ਜਿਹੜੀ ਅੰਦਰ ਸਾਡੇ ਅੰਦਰ ਜੋ ਵੀ ਮਤਲਬ ਹੁੰਦਾ ਉਹ ਜ਼ਿਆਦਾ ਨੁਕਸਾਨਦਾਇਕ ਹੁੰਦੀਆਂ ਬੱਚੇ ਸਾਡੇ ਬੱਚਿਆਂ ਵਾਸਤੇ। ਅਤੇ ਅਸੀਂ ਚਾਹੁੰਦੇ ਹਾਂ ਕਿਉਂਕਿ ਆਸਟ੍ਰੇਲੀਆ ਜਾਂ ਕੈਨੇਡਾ ਜਾਂ ਜਿੰਨੀਆਂ ਵੀ ਵੈਸਟਰਨ ਕੰਟਰੀਜ਼, ਉਹਦੇ ਵਿੱਚ ਬੜਾ ਆਈਸੋਲੇਟਡ ਜਿਹਾ ਮਾਹੌਲ ਆ, ਮਤਲਬ ਇੰਡੀਵਿਜੁਅਲਿਸਟਿਕ ਕਲਚਰ ਹੈ ਨਾ ਸਾਡੇ ਇੱਥੇ ਆ ਕਿ ਸਾਡੇ ਆਂਢ ਗੁਆਂਢ ਸਾਡੇ ਰਿਸ਼ਤੇਦਾਰ ਮਤਲਬ ਮਿੱਤਰ ਹੈ ਨਾ ਸਾਰੇ ਆਪਾਂ ਇਕੱਠੇ ਹੋ ਜਾਂਦੇ ਜਦੋਂ ਵੀ ਕੋਈ ਪ੍ਰੋਬਲਮ ਹੁੰਦੀ, ਪਰ ਬਾਹਰਲੇ ਦੇਸ਼ਾਂ ਵਿੱਚ ਬੜਾ ਇੰਡੀਵਿਜੁਅਲਿਸਟਿਕ ਜਿਹਾ ਕਲਚਰ ਆ। ਅਤੇ ਇਸ ਕਰਕੇ ਆਪਾਂ ਉਹਨਾਂ ਨੂੰ ਜਾ ਕੇ ਸਮਝਾਉਂਦੇ ਹਾਂ ਕਿ ਪਲੀਜ਼ ਆਪਾਂ ਆਪਣੇ ਬੱਚਿਆਂ ਨੂੰ ਸੰਭਾਲ ਕੇ ਰੱਖੀਏ, ਉਹਨਾਂ ਨੂੰ ਚੰਗੀ ਪਰਵਰਿਸ਼ ਦੇਈਏ, ਅਤੇ ਕਿਸੇ ਵੀ ਕਾਰਨ ਕਰਕੇ ਜੇ ਬੱਚੇ ਗੌਰਮੈਂਟ ਦੀ ਨਿਗਰਾਨੀ ਹੇਠ ਆਉਂਦੇ ਜਾਂ ਗੌਰਮੈਂਟ ਦੀ ਕਸਟਡੀ ਹੇਠ ਆਉਂਦੇ, ਫਿਰ ਉਹ ਵੀ ਸਾਡੀ ਡਿਊਟੀ ਹੁੰਦੀ ਆ ਆਪਾਂ ਬੱਚਿਆਂ ਨੂੰ ਮਤਲਬ ਕਿੱਦਾਂ ਉਹਨਾਂ ਦਾ ਸਾਰਾ ਖਰਚਾ ਚੱਕਣਾ ਗੌਰਮੈਂਟ ਨੇ, ਹੈ ਨਾ। ਸਾਡੀ ਫਿਰ ਸੋਸ਼ਲ ਵਰਕਰਸ ਹੁੰਦੇ ਆ ਹੋਰ, ਉਹਨਾਂ ਦਾ ਫਿਰ ਡਿਊਟੀ ਹੁੰਦੀ ਆ ਕਿ ਤੁਸੀਂ ਮਤਲਬ ਬੱਚਿਆਂ ਦੀ ਚੰਗੀ ਪਰਵਰਿਸ਼ ਹੋਵੇ, ਉਹਨਾਂ ਨੂੰ ਚੰਗੇ ਕਿਸੇ ਵੀ ਤਰ੍ਹਾਂ ਦੀ ਜੇ ਕੋਈ ਮੈਡੀਕਲ ਉਹਨਾਂ ਨੂੰ ਇਸ਼ੂ ਹੈਗਾ ਉਹਨਾਂ ਦਾ ਮਤਲਬ ਇਲਾਜ ਕਰਾਇਆ ਜਾਵੇ ਜਾਂ ਕਿਸੇ ਵੀ ਤਰ੍ਹਾਂ ਦੀ, ਫਿਰ ਗੌਰਮੈਂਟ ਦੀ ਨਿਗਰਾਨੀ ਦੇ ਹੇਠ ਆ ਜਾਂਦੇ ਬੱਚੇ। ਅਤੇ ਮੈਂ ਦੱਸ ਦੇਣਾ ਚਾਹੁੰਦਾ ਕਿ ਪਿਛਲੇ ਸਾਲ ਮੈਨੂੰ ਉੱਥੋਂ ਦੀ ਗੌਰਮੈਂਟ ਸਾਊਥ ਆਸਟ੍ਰੇਲੀਆ ਦੀ ਗੌਰਮੈਂਟ ਗਵਰਨਰ ਮਲਟੀਕਲਚਰਲ ਅਵਾਰਡ ਮਿਲਿਆ ਸੀ, ਅਤੇ ਉਹ ਆਪਣਾ ਉੱਥੇ ਨਿਊਜ਼ 'ਚ ਵੀ ਆਇਆ ਸੀ, ਮੇਰੀ ਇੰਟਰਵਿਊ ਉੱਥੇ ਵੀ ਹੋਈ ਸੀ। ਅਤੇ ਮੈਂ ਹੀ ਮਤਲਬ ਇੱਕ ਸੰਦੇਸ਼ ਮਤਲਬ ਇੱਕ ਸੁਨੇਹਾ ਹੀ ਦੇਣਾ ਚਾਹੁੰਦਾ ਆਪਣੇ ਬੱਚੇ ਨੂੰ ਕਿ ਜੇ ਆਪਾਂ ਆਪਣਾ ਦੇਸ਼ ਛੱਡ ਕੇ ਜਾਂਦੇ ਹਾਂ ਕਿਸੇ ਦੂਜੇ ਦੇਸ਼ ਦੇ ਵਿੱਚ, ਸਾਨੂੰ ਓਪਰਚੁਨਿਟੀਜ਼ ਦਾ ਫਾਇਦਾ ਉਠਾਉਣਾ ਚਾਹੀਦਾ ਵਾ। ਅੱਛਾ, ਮੈਨੂੰ ਤੁਸੀਂ ਇਹ ਕਲੀਅਰ ਕਰਿਓ, ਤੁਹਾਨੂੰ ਮੈਂ ਪਹਿਲਾਂ ਹੀ ਪੁੱਛਿਆ ਕਿ ਇਹ ਜਦੋਂ ਤੁਸੀਂ ਟੈਸਟ ਦਿੰਦੇ ਸੀ ਉਦੋਂ ਕਿੰਨਾ ਕੁ ਪੜ੍ਹਨਾ ਪੈਂਦਾ, ਕਿੰਨਾ ਕੁ ਡਿਫੀਕਲਟ ਹੁੰਦਾ ਆ? ਕਿਉਂਕਿ ਇੱਕ ਸਾਡੇ ਏਰੀਏ ਦੀ ਲੜਕੀ ਪਹਿਲਾਂ ਵੀ ਕੁਛ ਦਿਨ ਪਹਿਲਾਂ ਉਹ ਕੈਨੇਡਾ ਪੁਲਿਸ ਦੇ ਵਿੱਚ ਭਰਤੀ ਹੋਈ, ਔਰ ਮੈਂ ਉਹਨਾਂ ਦੇ ਪੇਰੈਂਟਸ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ 2 ਮਹੀਨੇ ਲੱਗ ਗਏ ਉਹਨੂੰ, ਵੱਖ ਵੱਖ ਟੈਸਟ ਕੈਨੇਡੀਅਨ ਗੌਰਮੈਂਟ ਨੇ ਲਏ, ਔਰ ਇੱਕ ਜਦੋਂ ਇੱਕ ਟੈਸਟ ਕਲੀਅਰ ਹੁੰਦਾ ਸੀ ਉਸ ਤੋਂ ਬਾਅਦ ਦੂਸਰਾ, ਫਿਰ ਤੀਸਰਾ, ਫਿਰ ਚੌਥਾ, ਹੈ ਨਾ, ਅਲੱਗ ਅਲੱਗ ਟੈਸਟ। ਆਸਟ੍ਰੇਲੀਆ ਦੀ ਗੱਲ ਕੀਤੀ ਜਾਵੇ ਤਾਂ ਆਸਟ੍ਰੇਲੀਆ ਦੇ ਵਿੱਚ ਕੀ ਪ੍ਰੋਸੀਜਰ ਹੈ? ਆਸਟ੍ਰੇਲੀਆ ਦੇ ਵਿੱਚ ਜੀ ਜਦੋਂ ਮੇਰੀ ਗ੍ਰੈਜੂਏਸ਼ਨ ਮੇਰੀ ਥਰਡ ਈਅਰ ਦੇ ਵਿੱਚ ਇੱਕ ਪਲੇਸਮੈਂਟ ਲੱਗੀ ਸੀ 500-500 ਘੰਟਿਆਂ ਦੀ, ਅਤੇ ਫੋਰਥ ਈਅਰ ਦੇ ਵਿੱਚ 500 ਘੰਟਿਆਂ ਦੀ ਪਲੇਸਮੈਂਟ। ਇਹ ਸਾਨੂੰ ਆਪਾਂ ਫ੍ਰੀ 'ਚ ਕੰਮ ਕਰਨਾ ਹੁੰਦਾ ਵਾ ਨਾ, ਕਿਤੇ ਵੀ ਸਾਡੀ ਪਲੇਸਮੈਂਟ ਯੂਨੀਵਰਸਿਟੀ ਪਲੇਸਮੈਂਟ ਦੇਵੇ ਤਾਂ ਆਪਾਂ ਉੱਥੇ ਆ ਕੇ ਫ੍ਰੀ 'ਚ ਕੰਮ ਕਰਨਾ ਵਾ, ਅਤੇ ਫਿਰ ਉਹਦੇ ਬੇਸਿਸ 'ਤੇ ਜਦੋਂ ਆਪਾਂ ਕੰਮ ਕਰਦੇ ਹਾਂ ਆਪਣੀ ਕਲਾਇੰਟਸ ਨੂੰ ਸਰਵਿਸਿਜ਼ ਦਿੰਦੇ ਹਾਂ ਜਾਂ ਕਮਿਊਨਿਟੀ ਨਾਲ ਗੱਲਬਾਤ ਕਰਦੇ ਹਾਂ, ਫਿਰ ਉਹਦੇ ਬੇਸਿਸ 'ਤੇ ਜਿਹੜੇ ਮਤਲਬ ਉੱਪਰ ਹੁੰਦੇ ਜਿਹੜੇ ਹਾਇਰ ਕਰਦੇ ਆ ਨਾ, ਉਹ ਫਿਰ ਵੇਖਦੇ ਆ ਕਿ ਇਹ ਬੱਚੇ ਕਾਲ ਮਤਲਬ ਕਰ ਸਕਦੇ, ਇਹਦੇ ਵਿੱਚ ਕੈਪੇਬਿਲਿਟੀ ਹੈਗੀ ਆ ਚੀਜ਼ਾਂ ਨੂੰ, ਹੈ ਨਾ, ਜੋ ਵੀ ਕੰਮ ਕਰਦੇ ਜਾਂ ਨੌਲੇਜ ਜਾਂ ਸਕਿੱਲਸ ਉਹ ਹੈਗੀਆਂ ਵਾ। ਅਤੇ ਫਿਰ ਉਹਨਾਂ ਨੇ ਮੈਨੂੰ ਜਦੋਂ ਮੈਂ ਪਲੇਸਮੈਂਟ ਕਰ ਰਿਹਾ ਸੀ ਉਹਨਾਂ ਨੇ ਮੈਨੂੰ ਆਪ ਹੀ ਆਫਰ ਕਰਤੀ ਜੋਬ, ਮਤਲਬ ਕਿ ਟੈਸਟ ਵਗੈਰਾ ਕੋਈ ਨਹੀਂ ਦੇਣਾ ਪਿਆ? ਨਹੀਂ, ਟੈਸਟ ਨਹੀਂ, ਟੈਸਟ ਇੰਟਰਵਿਊਜ਼ ਹੁੰਦੀਆਂ ਵਾ, ਜਿਹੜਾ ਇੱਕ ਪ੍ਰੋਪਰ ਪ੍ਰੋਸੀਜਰ ਹੁੰਦਾ ਵਾ। ਅਤੇ ਦੋ ਕੁ ਵਾਰੀ ਇੰਟਰਵਿਊ ਮੇਰੀਆਂ ਮਤਲਬ ਹੋਈਆਂ ਉੱਥੇ, ਅਤੇ ਪਹਿਲਾਂ ਮੈਂ ਕੰਮ ਕਰਦਾ ਸੀ ਗਾਰਡੀਅਨਸ਼ਿਪ ਦੇ ਵਿੱਚ, ਡਿਪਾਰਟਮੈਂਟ ਫੋਰ ਚਾਈਲਡ ਪ੍ਰੋਟੈਕਸ਼ਨ ਗਾਰਡੀਅਨਸ਼ਿਪ, ਅਤੇ ਹੁਣ ਜਿਹੜੀ ਟੀਮ ਦੇ ਵਿੱਚ ਮੈਂ ਕੰਮ ਕਰ ਰਿਹਾ ਉਹ ਹੈਗੇ ਮਲਟੀਕਲਚਰਲ ਸਰਵਿਸਿਸ। ਅਤੇ ਸਾਡਾ ਇਹਦੇ ਵਿੱਚ ਇਹਦੇ ਵਾਸਤੇ ਵੀ ਇੱਕ ਇੰਟਰਵਿਊ ਹੋਈ ਸੀ, ਮੇਰੇ ਖਿਆਲ ਦੇ ਵਿੱਚ 40 ਮਤਲਬ ਐਪਲੀਕੈਂਟਸ ਹੈਗੇ ਸੀ, ਉਹਨਾਂ ਵਿੱਚ ਉਹਨਾਂ ਨੇ 2 ਸਿਲੈਕਟ ਕਰਨੇ ਸੀ, ਅਤੇ ਉਹਦੇ ਵਿੱਚ ਚਲੋ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਅਤੇ ਮਤਲਬ ਮੌਕਾ ਦਿੱਤਾ ਸਾਨੂੰ, ਹੈ ਨਾ, ਮੈਨੂੰ ਮੌਕਾ ਦਿੱਤਾ ਗੁਰੂ ਮਹਾਰਾਜ ਨੇ ਸੇਵਾ ਕਰਨ ਦਾ ਅਤੇ ਆਪਣੀ ਕਮਿਊਨਿਟੀ ਨਾਲ ਗੱਲਬਾਤ ਕਰਨ ਦਾ। ਅਤੇ ਮੈਨੂੰ ਲੱਗਦਾ ਕਿ ਜਦੋਂ ਦਾ ਮਤਲਬ ਮੈਂ ਉਸ ਟੀਮ ਦੇ ਵਿੱਚ ਆਇਆ ਵਾਂ, ਮੈਂ ਬਹੁਤ ਸਾਰੀਆਂ ਫੈਮਿਲੀਜ਼ ਨਾਲ ਗੱਲ ਕਰ ਚੁੱਕਾ, ਹੈ ਨਾ, ਸਾਨੂੰ ਕੇਸ ਜਦੋਂ ਆਉਂਦੇ ਆ ਪੰਜਾਬੀ ਫੈਮਿਲੀਜ਼ ਜਾਂ ਇੰਡੀਅਨ ਫੈਮਿਲੀਜ਼ ਜਾਂ ਪਾਕਿਸਤਾਨੀ ਅਫਗਾਨੀ ਫੈਮਿਲੀਜ਼, ਜਿਹੜੀਆਂ ਵੀ ਫੈਮਿਲੀਜ਼, ਉਹਨਾਂ ਨਾਲ ਜਦੋਂ ਗੱਲਬਾਤ ਕਰਦੇ ਉਹਨਾਂ ਨੂੰ ਦੱਸਦੇ ਹਾਂ, ਕਈ ਫੈਮਿਲੀਜ਼ ਨੂੰ 20-25 ਸਾਲ ਹੋ ਗਏ ਉਹਨਾਂ ਨੂੰ ਸਿਸਟਮ ਦਾ ਹੀ ਨਹੀਂ ਪਤਾ ਹੈਗਾ, ਕਿਉਂਕਿ ਸਾਡੇ ਦੇ ਮਤਲਬ ਸਾਡੇ ਇੰਡੀਆ ਦੇ ਵਿੱਚ ਇੱਦਾਂ ਦਾ ਕੋਈ ਸਿਸਟਮ ਹੀ ਨਹੀਂ ਹੈਗਾ, ਕਿਉਂਕਿ ਸਾਡੇ ਜੇ ਕੋਈ ਗੱਲਬਾਤ ਹੋਵੇ, ਲੜਾਈ ਝਗੜਾ ਹੋਵੇ, ਤਾਂ ਸਾਡੇ ਫੈਮਿਲੀਜ਼ ਜਾਂ ਜਿਹੜੇ ਸਾਡੇ ਬਜ਼ੁਰਗ ਹੁੰਦੇ
100 ਚੋਂ ਜੇ ਮੰਨੀਏ ਤਾਂ 70% ਫੈਮਿਲੀਜ਼ ਨੂੰ ਮੈਂ ਇਹ ਸਿਸਟਮ ਤੋਂ ਦੂਰ ਕਰ ਚੁੱਕਾ, ਉਹਨਾਂ ਨੂੰ ਦੱਸ ਚੁੱਕਾਂ ਕਿ ਆਪਾਂ ਇਸ ਚੀਜ਼ ਵਾਸਤੇ ਨਹੀਂ ਇੱਥੇ ਆਪਾਂ ਆਏ, ਆਪਾਂ ਆਪਣੇ ਬੱਚਿਆਂ ਦੇ ਵਧੀਆ ਭਵਿੱਖ ਵਾਸਤੇ ਆਏ ਹਾਂ, ਆਪਣੇ ਵਧੀਆ ਭਵਿੱਖ ਵਾਸਤੇ ਆਏ ਹਾਂ। ਜੇ ਆਪਾਂ ਇੰਨੀ ਦੂਰ ਉੱਠ ਕੇ ਆਪਣੇ ਦੇਸ਼ ਤੋਂ ਉੱਠ ਕੇ ਗਏ ਹਾਂ ਤਾਂ ਆਪਾਂ ਕਾਮਯਾਬੀ ਵੱਲ ਜਾਈਏ, ਨਾ ਕਿ ਇਹਨਾਂ ਚੀਜ਼ਾਂ ਵਿੱਚ ਘਰੇਲੂ ਲੜਾਈ ਝਗੜੇ ਜਾਂ ਨਸ਼ਿਆਂ ਦੇ ਵਿੱਚ। ਇਸ ਚੀਜ਼ ਦਾ ਸਿਰਫ ਉਹਨਾਂ 'ਤੇ ਇਫੈਕਟ ਨਹੀਂ ਪੈਂਦਾ, ਇਸ ਚੀਜ਼ ਦਾ ਇਫੈਕਟ ਆਪਣਾ ਦੇ ਬੱਚਿਆਂ 'ਤੇ ਵੀ ਪੈਂਦਾ। ਜੋ ਪੇਰੈਂਟਸ ਕਰਨਗੇ ਉਹੀ ਬੱਚੇ ਕਰਨਗੇ, ਉਹੀ ਉਮਰ, ਕਿਉਂਕਿ ਪੇਰੈਂਟਸ ਹਮੇਸ਼ਾ ਫਸਟ ਰੋਲ ਮਾਡਲ ਹੁੰਦੇ ਆਪਣੇ ਬੱਚਿਆਂ ਵਾਸਤੇ। ਸੋ ਜਦੋਂ ਆਪਾਂ ਉਹਨਾਂ ਨੂੰ ਸਮਝਾਈ ਦਾ ਗੱਲਬਾਤ ਕਰੀ ਦੀ ਤਾਂ ਫਿਰ ਉਹ ਵੀ ਬਹੁਤ ਖੁਸ਼ ਹੁੰਦੇ ਆ ਨਾ ਕਿ ਚਲੋ ਸਾਨੂੰ ਕੋਈ ਆਇਆ ਵਾ, ਸਮਝਾਉਣ ਆਇਆ, ਸਿਸਟਮ ਦਾ ਨਹੀਂ ਪਤਾ ਤਾਂ ਸਾਨੂੰ ਦੱਸਿਆ ਵਾ। ਅਤੇ ਪਿੱਛੇ ਜੇ ਪਿਛਲੇ ਸਾਲ ਮੈਨੂੰ ਡਿਪਾਰਟਮੈਂਟ ਨੇ ਕਿਹਾ ਸੀ, ਇੱਕ ਬੱਚਾ ਸੀ ਆਪਣੇ ਇੰਡੀਆ ਇੱਥੋਂ, ਅਤੇ ਉਹ ਕਿਸੇ ਕਾਰਨ ਕਰਕੇ ਗੌਰਮੈਂਟ ਦੀ ਕਸਟਡੀ ਦੇ ਵਿੱਚ ਸੀ, ਹੈ ਨਾ, ਅਤੇ 18 ਸਾਲ ਤੱਕ ਉਹਨੇ ਗੌਰਮੈਂਟ ਦੀ ਕਸਟਡੀ ਦੇ ਵਿੱਚ ਰਹਿਣਾ ਸੀ, ਮਤਲਬ ਕਿਸੇ ਵੀ ਕਾਰਨ ਕਰਕੇ, ਹੈ ਨਾ। ਅਤੇ ਉਹਦਾ ਮਨ ਸੀ, ਉਹਨੂੰ 8 ਸਾਲ ਹੋ ਗਏ ਗਏ ਨੂੰ, ਤਾਂ ਉਹਨੇ ਇੰਡੀਆ ਗੇੜਾ ਨਹੀਂ ਮਾਰਿਆ, ਮਤਲਬ ਇੱਥੇ ਆਪਣਾ ਪੰਜਾਬ 'ਚ। ਅਤੇ ਉਹਦਾ ਮਨ ਸੀ ਕਿ ਮੈਂ ਗੇੜਾ ਮਾਰ ਕੇ ਆਉਣਾ ਵਾ, ਆਪਣਾ ਸਕੂਲ ਜਾਣਾ, ਆਪਣੇ ਜਿਹੜੇ ਐਕਸਟੈਂਡਡ ਫੈਮਿਲੀ ਮੈਂਬਰਸ ਉਹਨਾਂ ਨੂੰ ਮਿਲਣਾ ਜਾ ਕੇ। ਫਿਰ ਗੌਰਮੈਂਟ ਨੇ ਮੇਰੀ ਡਿਊਟੀ ਲਾਈ, ਕਿਉਂਕਿ ਹੋਰ ਪੰਜਾਬੀ ਨਹੀਂ ਸੀ ਕੋਈ ਵਰਕਰ, ਹੈ ਨਾ, ਕੰਮ ਕਰਨ ਵਾਲਾ ਡਿਪਾਰਟਮੈਂਟ ਦੇ ਵਿੱਚ। ਫਿਰ ਉਹਨਾਂ ਨੇ ਮੇਰੀ ਡਿਊਟੀ ਲਾਈ, ਅਤੇ ਫਿਰ ਮੈਂ ਉਹ ਬੱਚੇ ਨੂੰ ਲੈ ਕੇ ਆਇਆ ਇੱਥੇ ਪੰਜਾਬ, ਉਹਨੂੰ 10 ਦਿਨ ਫਿਰ ਇੱਥੇ ਆਪਾਂ ਰਹੇ ਦਰਬਾਰ ਸਾਹਿਬ, ਜਿੰਨੇ ਵੀ ਆਪਣੇ ਉਹਦੇ ਜੱਦੀ ਜਿਹੜਾ ਪਿੰਡ ਸੀ ਉੱਥੇ ਲੈ ਕੇ ਗਿਆ ਮੈਨੂੰ। ਫਿਰ ਉਹਦੇ ਸਕੂਲ, ਬੋਰਡਿੰਗ ਸਕੂਲ ਪੜ੍ਹਦਾ ਸੀ, ਉੱਥੇ ਲੈ ਕੇ ਗਿਆ ਵਾ, ਅਤੇ ਮੈਨੂੰ ਬਹੁਤ ਸਕੂਨ, ਮਤਲਬ ਇਸ ਚੀਜ਼ ਨਾਲ ਬਹੁਤ ਸਕੂਨ ਮਿਲਿਆ। ਮੈਨੂੰ ਇਹ ਦੱਸਿਓ ਕਿ ਜਦੋਂ ਤੁਹਾਨੂੰ ਆਸਟ੍ਰੇਲੀਅਨ ਗੌਰਮੈਂਟ ਨੇ ਤਾਂ ਕਹਿਤਾ, ਫਿਰ ਜਿਹੜੀ ਇੰਡੀਅਨ ਗੌਰਮੈਂਟ ਹੈ, ਤੁਸੀਂ ਫਿਰ ਉਹਨਾਂ ਦੇ ਨੋਟਿਸ ਦੇ ਵਿੱਚ ਵੀ ਇਹ ਚੀਜ਼ਾਂ ਲਿਆਉਂਦੇ ਹੋ? ਹਾਂਜੀ, ਜਦੋਂ ਫਿਰ ਜਦੋਂ ਬੱਚਾ ਗੌਰਮੈਂਟ ਦੀ ਕਸਟਡੀ ਦੇ ਵਿੱਚ ਹੋਏ, ਫਿਰ ਸਾਨੂੰ ਇੱਥੇ ਕੰਟੈਕਟ ਕਰਨਾ ਪੈਂਦਾ ਵਾ ਕਿ ਸਾਡਾ ਬੱਚਾ ਇੱਦਾਂ ਆ ਰਿਹਾ ਵਾ, ਅਤੇ ਉਹਨੂੰ ਮਤਲਬ ਕਿਸੇ ਚੀਜ਼ ਦੀ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਅਤੇ ਨਾਲ ਵਰਕਰ ਆ ਰਿਹਾ, ਹੈ ਨਾ, ਅਤੇ ਕੋਈ ਪ੍ਰੋਬਲਮ ਨਹੀਂ ਹੋਈ, ਕਿਉਂਕਿ ਹਾਂ ਮੈਨੂੰ ਵੀ ਇੱਥੋਂ ਦੇ ਏਰੀਏ ਦਾ ਪਤਾ ਸੀ, ਹੈ ਨਾ, ਲੈਂਗੁਏਜ ਦੀ ਪ੍ਰੋਬਲਮ ਨਹੀਂ ਕੋਈ ਹੋਈ, ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ। ਅਤੇ ਉਹ ਬੱਚਾ ਅੱਜ ਵੀ ਮੇਰੇ, ਉਹ 18 ਸਾਲਾਂ ਦਾ ਹੋ ਗਿਆ, ਪਰ ਬੱਚਾ ਅੱਜ ਵੀ ਮੇਰੇ ਕੰਟੈਕਟ ਦੇ ਵਿੱਚ। ਜਦੋਂ ਮੈਂ ਆਉਣਾ ਸੀ ਆਸਟ੍ਰੇਲੀਆ ਤੋਂ ਵਾਪਸ, ਮੈਨੂੰ ਮਿਲ ਕੇ ਆਇਆ, ਬੜਾ ਖੁਸ਼, ਉਹ ਵੀ ਕਹਿੰਦਾ ਜਦੋਂ ਮੈਂ ਇੰਡੀਆ ਆਇਆ, ਫਿਰ ਆਪਣੇ ਪੇਰੈਂਟਸ ਤੋਂ ਅਲੱਗ ਰਹਿੰਦਾ ਸੀ? ਹਾਂਜੀ ਹਾਂਜੀ, ਉਹ ਕਿਸੇ ਕਾਰਨ ਕਰਕੇ ਘਰਾਂ ਦੇ ਵਿੱਚ 100 ਗੱਲਾਂ ਹੋ ਜਾਂਦੀਆਂ, ਅਤੇ ਫਿਰ ਗੌਰਮੈਂਟ ਨੇ ਰਿਮੂਵ ਕਰਤਾ ਸੀ ਉਹ ਬੱਚੇ ਨੂੰ, ਹੈ ਨਾ। ਅਤੇ ਪਰ ਇਹ ਮਤਲਬ ਅਸੀਂ ਇਹੋ ਚਾਹੁੰਦੇ ਹਾਂ, ਸਾਡਾ ਫਸਟ ਮਤਲਬ ਜਿਹੜਾ ਮੋਟਿਵ ਹੁੰਦਾ ਇਹ ਹੁੰਦਾ ਕਿ ਬੱਚੇ ਆਪਣੇ ਫੈਮਿਲੀਜ਼ ਦੇ ਕੋਲ ਰਹਿਣ, ਕੋਈ ਵੀ। ਅੱਛਾ, ਮੈਨੂੰ ਇਹ ਦੱਸੋ ਕਿ ਜਦੋਂ ਤੁਸੀਂ ਕਿਸੇ ਪੰਜਾਬੀ ਦੇ ਘਰ ਜਾਂਦੇ ਹੋ, ਕਿੰਨਾ ਕੁ ਉਹ ਪਰਿਵਾਰ ਜਿਹੜੇ ਨੇ ਮਾਣ ਮਹਿਸੂਸ ਕਰਦੇ ਆ ਕਿ ਜਿਹੜਾ ਆਫੀਸਰ ਆਇਆ ਉਹ ਸਾਡਾ ਆਪਣਾ ਹੀ ਆ, ਸਾਡਾ ਆਪਣੇ ਪੰਜਾਬ ਦਾ ਪੰਜਾਬੀ ਭਰਾ ਆ ਸਾਡਾ? ਬਿਲਕੁਲ ਜੀ, ਇਸ ਚੀਜ਼ ਨਾਲ ਬਹੁਤ ਵੱਡਾ ਇੰਪੈਕਟ ਪੈਂਦਾ ਜਦੋਂ ਕੋਈ ਪੱਗ ਬੰਨ ਕੇ ਕਿਸੇ ਦੇ ਘਰ ਆਫੀਸਰ ਜਾਂ ਮਤਲਬ ਆਫੀਸਰ ਤਾਂ ਨਹੀਂ, ਚਲੋ ਆਪਾਂ ਸੇਵਾ ਹੀ ਕਰ ਰਹੇ ਹਾਂ ਨਾ, ਉੱਥੇ ਜੋ ਵੀ ਆ ਜਾਂਦੇ ਹਾਂ, ਆਪਾਂ ਉਹਨਾਂ ਨੂੰ ਸਮਝਾਉਂਦੇ ਹਾਂ, ਅਤੇ ਬਹੁਤ ਵੱਡਾ ਇੰਪੈਕਟ ਪੈਂਦਾ ਵਾ। ਅਤੇ ਮੈਨੂੰ ਲੱਗਦਾ ਹੈ ਕਿ ਇੱਕ ਤੁਸੀਂ ਪੰਜਾਬ ਦੇ ਹੋਣ ਕਰਕੇ ਤੁਹਾਡੀ ਗੱਲ ਨੂੰ ਵਧੀਆ ਤਰੀਕੇ ਨਾਲ ਸਮਝਦੇ ਤਾਂ ਹੋਣਗੇ ਹੀ ਉਹ, ਪਰ ਕਿਤੇ ਨਾ ਕਿਤੇ ਉਹ ਅਸਰ ਤੁਹਾਡਾ ਬਹੁਤ ਜ਼ਿਆਦਾ ਹੁੰਦਾ ਹੋਏਗਾ। ਹਾਂਜੀ ਬਿਲਕੁਲ ਜੀ ਬਿਲਕੁਲ, ਇਹ ਚੀਜ਼ ਮੇਰੇ ਕਲੀਗਸ ਆ ਜਿਹੜੇ, ਉਹ ਵੀ ਮੈਨੂੰ ਕਹਿੰਦੇ ਕਿ ਜਦੋਂ ਮਤਲਬ ਆਪਾਂ ਤੇਰੇ ਨਾਲ, ਕਿਉਂਕਿ ਆਪਾਂ ਹਮੇਸ਼ਾ ਪੇਅਰਸ ਦੇ ਵਿੱਚ ਜਾਂਦੇ ਜਦੋਂ ਆਪਾਂ ਇਨਵੈਸਟੀਗੇਸ਼ਨ 'ਤੇ ਜਾਂਦੇ ਹਾਂ ਜਾਂ ਮਤਲਬ ਗੱਲਬਾਤ ਕਰਨ ਜਾਂਦੇ ਹਾਂ, ਆਪਾਂ ਹਮੇਸ਼ਾ ਪੇਅਰਸ ਦੇ ਵਿੱਚ ਜਾਂਦੇ, ਅਤੇ ਮੇਰੇ ਕਲੀਗਸ ਹਮੇਸ਼ਾ ਮੈਨੂੰ ਕਹਿੰਦੇ ਆ ਕਿ ਮਤਲਬ ਤੇਰੇ ਨਾਲ ਮਤਲਬ ਕਾਫੀ ਕੰਫਰਟੇਬਲ ਹੈ, ਭਾਵੇਂ ਉਹ ਭੈਣ ਹੋਵੇ ਭਾਵੇਂ ਵੀਰ ਹੋਵੇ, ਹੈ ਨਾ, ਬਹੁਤ ਕੰਫਰਟੇਬਲ ਤਰੀਕੇ ਦੇ ਨਾਲ ਮੇਰੇ ਨਾਲ ਗੱਲਬਾਤ ਕਰਦੇ ਆ, ਕਿਉਂਕਿ ਇਹੋ ਜਿਹੇ ਮਸਲੇ ਗੱਲਬਾਤ ਕਰਕੇ ਸੁਲਝਾਏ ਜਾ ਸਕਦੇ ਆ। ਜੇ ਆਪਾਂ ਦਿਮਾਗ ਦੇ ਵਿੱਚ ਗੱਲਾਂ ਰੱਖਾਂਗੇ ਫਿਰ ਉਹ ਚੀਜ਼ਾਂ ਠੀਕ। ਇਹ ਰਿਸ਼ਤੇ ਬੜੇ ਨਾਜ਼ੁਕ ਹੁੰਦੇ ਆ। ਬਿਲਕੁਲ ਜੀ ਬਿਲਕੁਲ, ਬਾਕੀ ਪਰਮਾਤਮਾ ਨੇ ਇੰਨਾ ਕੁ ਮਤਲਬ ਸਮੱਤ ਬਖਸ਼ੀ ਆ ਕਿ ਆਪਾਂ ਕਮਿਊਨਿਟੀ ਦੀ ਸੇਵਾ ਕਰ ਰਹੇ ਹਾਂ। ਉਸ ਤੋਂ ਇਲਾਵਾ ਸਾਡੀ ਉੱਥੇ ਐਡੀਲੇਡ ਸੰਗਤ ਕਰਕੇ ਇੱਕ ਸੰਸਥਾ ਵਾ, ਉਹ ਆਪਾਂ ਲਗਭਗ ਸਾਲ ਹੋ ਗਿਆ ਉਹ ਆਪਾਂ ਸਟਾਰਟ ਕੀਤੀ ਸੀ, ਵੀ ਜੇ ਕੱਲ੍ਹ ਨੂੰ ਰੱਬ ਨਾ ਕਰੇ ਕਿਸੇ ਦੇ ਘਰ ਕੋਈ ਮੁਸੀਬਤ ਆਉਂਦੀ ਹੈ, ਕਿਸੇ ਦੀ ਡੈਥ ਹੋ ਜਾਂਦੀ ਆ, ਜਾਂ ਉਹਨਾਂ ਦੀ ਸਮਤਾ ਨਹੀਂ ਹੁੰਦੀ ਆਪਣੇ ਸੰਸਕਾਰ ਕਰਨ ਦੀ, ਜਾਂ ਇੰਡੀਆ ਬੋਡੀ ਭੇਜਣੀ ਹੋਵੇ ਉਹਨਾਂ ਨੇ, ਤਾਂ ਨਹੀਂ ਸਮਤਾ ਹੁੰਦੀ। ਫਿਰ ਆਪਾਂ ਸਾਡੀ ਇੱਕ ਸੰਸਥਾ, ਉਹਦੇ ਵਿੱਚ ਆਪਾਂ 8-9 ਜਾਣੇ ਹੈਗੇ ਹਾਂ, ਅਤੇ ਆਪਾਂ ਜਿੰਨੇ ਕਿ ਮਤਲਬ ਕੋਈ ਸੇਵਾ ਕਰਦਾ ਫਿਰ ਆਪਾਂ ਕਰਕੇ, ਅਤੇ ਜੇ ਕਹਿਣ ਵੀ ਉੱਥੇ ਸੰਸਕਾਰ ਕਰਨਾ ਫਿਰ ਉੱਥੇ ਕਰ ਦਿੱਤਾ, ਜੇ ਬੋਡੀ ਇੰਡੀਆ ਭੇਜਣੀ ਹੈ ਫਿਰ ਇੰਡੀਆ ਭੇਜ ਦਿੱਤੀ। ਜੇ ਉਸ ਤੋਂ ਇਲਾਵਾ ਮਤਲਬ ਪ੍ਰੋਫੈਸ਼ਨਲ ਲਾਈਫ ਤੋਂ ਇਲਾਵਾ ਮੈਂ ਇਹਨਾਂ ਚੀਜ਼ਾਂ 'ਚ ਵੀ ਜਿੱਥੇ ਗੁਰੂ ਮਹਾਰਾਜ ਸੇਵਾ ਲਾਉਣ ਉੱਥੇ ਸੇਵਾ ਕਰੀ ਦੀ ਹੈ। ਮੈਂ ਇਹ ਤਾਂ ਨਹੀਂ ਪੁੱਛਾਂਗਾ ਤੁਹਾਡੀ ਸੈਲਰੀ ਕਿੰਨੀ ਆ, ਪਰ ਇਹ ਦੱਸਿਓ ਕਿ ਜਿੰਨੇ ਉੱਥੇ ਨੋਰਮਲ 1 ਘੰਟੇ ਦੇ ਡਾਲਰ ਚੱਲਦੇ ਆ ਲੇਬਰ ਨੂੰ, ਤਾਂ ਉਹਦੇ ਨਾਲ ਕੰਪੈਰੀਜ਼ਨ ਕਰੀਏ, ਪੈਰਲਲ ਆ ਤਾਂ ਕਾਫੀ ਉੱਤੇ ਆ? ਨਹੀਂ ਜੀ, ਇਹ ਮਤਲਬ ਕਾਫੀ ਡਿਫਰੈਂਸ ਹੁੰਦਾ ਜੀ। ਬਾਕੀ ਗੌਰਮੈਂਟ ਵਿੱਚ ਕੰਮ ਕਰਨ ਦੇ ਬੈਨੀਫਿਟਸ ਵੀ ਕਾਫੀ ਮਿਲਦੇ, ਜਿੱਦਾਂ ਐਨੂਅਲ ਲੀਵ ਹੋ ਗਈ, ਸਿੱਕ ਲੀਵ ਹੋ ਗਈ, ਹੁਣ ਜਿੱਦਾਂ ਮੈਂ ਇੱਥੇ ਆਇਆ 3-4 ਮਹੀਨਿਆਂ ਵਾਸਤੇ, ਹੈ ਨਾ, ਅਤੇ ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਆ। ਅਤੇ ਬਾਕੀ ਸਟਾਫ ਵੀ ਬਹੁਤ ਵਧੀਆ, ਹੈ ਨਾ, ਉਹ ਵੀ ਮਾਣ ਮਹਿਸੂਸ ਕਰਦੇ ਆ ਕਿ ਮਤਲਬ ਪੰਜਾਬੀ ਮੁੰਡਾ ਸਾਡਾ ਜੀ, ਮਤਲਬ ਮੇਰਾ ਰੋਲ ਹੈਗਾ ਵਾ, ਆਪਾਂ 8 ਸੋਸ਼ਲ ਵਰਕਰ ਹਾਂ ਟੀਮ ਦੇ ਵਿੱਚ, ਅਤੇ ਸਾਡਾ ਰੋਲ ਹੈ ਕਿ ਪੂਰੀ ਸਟੇਟ ਨੂੰ ਆਪਾਂ ਦੇਖਣਾ, ਮਤਲਬ ਕੋਈ ਵੀ, ਹਾਂਜੀ ਹਾਂਜੀ, ਸਾਡੀ ਟੀਮ ਮਤਲਬ ਪੂਰੀ ਸਟੇਟ, ਕਿਉਂਕਿ ਆਪਾਂ ਥੋੜ੍ਹੇ
ਜਿੱਥੇ ਵੀ ਸਾਡੀ ਮਤਲਬ ਡਿਊਟੀ ਲੱਗੇ ਫਿਰ ਆਪਾਂ ਸਾਨੂੰ ਉੱਥੇ ਜਾਣਾ ਪੈਂਦਾ ਹੈ ਨਾ, ਅਤੇ ਕਿਉਂਕਿ ਕਈ ਵਾਰ ਜਿਹੜੇ ਮੇਨ ਸਟ੍ਰੀਮ ਆਸਟ੍ਰੇਲੀਅਨਸ ਹੁੰਦੇ ਆ ਉਹਨਾਂ ਨੂੰ ਕਲਚਰ ਦੇ ਬਾਰੇ ਨਹੀਂ ਪਤਾ ਹੁੰਦਾ ਨਾ, ਕਈ ਵਾਰ ਆਪਾਂ ਦਵਾਈਆਂ ਖਾਂਦੇ ਹਾਂ ਆਯੁਰਵੈਦਿਕ ਦਵਾਈਆਂ ਖਾਂਦੇ ਹਾਂ, ਦੇਸੀ ਦਵਾਈਆਂ ਖਾਂਦੇ ਹਾਂ, ਪਰ ਆਸਟ੍ਰੇਲੀਆ ਦੇ ਸਿਸਟਮ ਦੇ ਹਿਸਾਬ ਨਾਲ ਉੱਥੇ ਉਹ ਜੇ ਆਪਾਂ ਆਪਣੇ ਬੱਚੇ ਨੂੰ ਦਵਾਈ ਦੇ ਰਹੇ ਹਾਂ ਆਯੁਰਵੈਦਿਕ ਦਵਾਈ ਦੇ ਰਹੇ ਹਾਂ ਅਤੇ ਉਹ ਮੈਡੀਕਲ ਨਿਗਲੈਕਟ ਆ, ਕਿਉਂਕਿ ਉਹਨਾਂ ਦੇ ਕਾਗਜ਼ਾਂ ਵਿੱਚ ਆਯੁਰਵੈਦਿਕ ਦਵਾਈਆਂ ਦਾ ਕੋਈ ਇੱਦਾਂ ਹੈ ਨਹੀਂ, ਉਹ ਫਿਰ ਜਿਹੜੇ ਡਾਕਟਰਸ ਹੁੰਦੇ ਜਾਂ ਨਰਸਿਸ ਜਾਂ ਕੋਈ ਵੀ ਮੈਡੀਕਲ ਪ੍ਰੋਫੈਸ਼ਨਲ ਜਿਹੜੇ ਹੁੰਦੇ ਉਹ ਸਮਝਦੇ ਆ ਕਿ ਐਲੋਪੈਥਿਕ ਦਵਾਈਆਂ ਨੂੰ ਛੱਡ ਕੇ ਦੂਜੀਆਂ ਦਵਾਈਆਂ ਖਾ ਰਹੇ ਆਯੁਰਵੈਦਿਕ, ਫਿਰ ਆਪਾਂ ਸਾਡਾ ਰੋਲ ਹੈ ਕਿ ਆਪਾਂ ਨੂੰ ਸਮਝਾਉਣਾ ਉਹਨਾਂ ਨੂੰ ਦੱਸਣਾ ਕਿ ਇਹ ਵੀ ਇੱਕ ਸਾਡੀ ਟ੍ਰੈਡੀਸ਼ਨਲ ਮੈਡੀਕੇਸ਼ਨ ਹੈ, ਜਿੱਦਾਂ ਚਾਈਨੀਜ਼ ਟ੍ਰੀਟਮੈਂਟ ਹੁੰਦਾ ਵਾ ਉੱਦਾਂ ਆਯੁਰਵੈਦਿਕ ਟ੍ਰੀਟਮੈਂਟ ਹੁੰਦਾ ਹੈ ਨਾ, ਹੋਮਿਓਪੈਥਿਕ, ਹਾਂਜੀ ਹਾਂਜੀ, ਫਿਰ ਉਹ ਕਲਚਰਲ ਕੰਸਲਟੇਸ਼ਨ ਸਾਡੇ ਨਾਲ ਕਰਦੇ ਹੈ ਨਾ, ਕੋਈ ਵੀ ਪ੍ਰੋਬਲਮ ਹੋ ਜਾਵੇ ਫੈਮਿਲੀ ਦੇ ਵਿੱਚ ਫਿਰ ਜਿਹੜਾ ਆਫਿਸਿਸ ਹੁੰਦੇ ਸਾਡੇ ਨਾਲ ਕਲਚਰਲ ਕੰਸਲਟੇਸ਼ਨ ਕਰਦੇ, ਫਿਰ ਉਹਨਾਂ ਨੂੰ ਦੱਸਦੇ ਹਾਂ ਕਿ ਚੀਜ਼ਾਂ ਨੋਰਮਲ ਹੈ ਸਾਡੇ ਕਲਚਰ ਦੇ ਵਿੱਚ ਹੈ ਨਾ, ਅਤੇ ਮੇਰੇ ਖਿਆਲ ਦੇ ਵਿੱਚ ਸਾਡੀ ਟੀਮ ਆ 8-9 ਜਾਣੇ ਆਪਾਂ ਹੈਗੇ ਹਾਂ, ਅਤੇ ਕਾਫੀ ਵੱਡਾ ਇੰਪੈਕਟ ਆ ਪੂਰੀ ਸਟੇਟ ਦੇ ਵਿੱਚ, ਅਤੇ ਹੁਣ ਮੇਰੇ ਕਲੀਗਸ ਵੀ ਆ ਰਹੇ ਆ ਥੋੜ੍ਹੇ ਦਿਨਾਂ ਤੱਕ ਇੱਥੇ ਸਾਡੇ ਘਰੇ, ਮਤਲਬ ਸਾਰੇ ਗੋਰੇ ਹੋਣਗੇ, ਹਾਂਜੀ, ਮਤਲਬ ਡਾਈਵਰਸ, ਵੈਰੀ ਡਾਈਵਰਸ ਟੀਮ ਹੈ ਸਾਡੀ, ਮਤਲਬ ਹੈ ਨਾ ਅਫਰੀਕਾ ਤੋਂ, ਅਫਗਾਨਿਸਤਾਨ ਤੋਂ ਅਤੇ ਸ਼੍ਰੀਲੰਕਾ ਤੋਂ ਹੈ ਨਾ, ਅਤੇ ਮਤਲਬ ਵਧੀਆ ਇੱਕ ਫੈਮਿਲੀ ਦੀ ਤਰ੍ਹਾਂ ਹੀ ਆਪਾਂ ਕੰਮ ਕਰਦੇ ਹਾਂ ਨਾ, ਅਤੇ ਵਧੀਆ ਮਹਿਸੂਸ ਹੁੰਦਾ ਵਾ, ਅਤੇ ਬਾਕੀ ਇਹ ਵੀ ਜੇ ਆਪਾਂ ਮਿਹਨਤ ਕੀਤੀ ਸੀ ਅਤੇ ਅੱਜ ਇਸ ਮੁਕਾਮ 'ਤੇ ਪਹੁੰਚ ਗਏ ਹਾਂ, ਸਾਡੀ ਮੇਰੀ ਮਦਰ ਦੀ ਮਿਹਨਤ, ਮੇਰੇ ਫਾਦਰ ਦੀ ਮਿਹਨਤ ਹੈ ਨਾ, ਅਤੇ ਬਹੁਤ ਮਾਣ ਮਹਿਸੂਸ ਹੁੰਦਾ ਵਾ, ਬਾਕੀ ਪਿੰਡੋਂ ਬਹੁਤ ਮਾਣ ਕਰਦੇ ਮੇਰੇ 'ਤੇ ਹੈ ਨਾ, ਦੂਜੋਵਾਲ ਪਿੰਡ ਤੋਂ ਸਾਰੇ ਕਾਫੀ ਮਾਣ ਕਰਦੇ ਆ, ਅਤੇ ਬਾਕੀ ਇੱਦਾਂ ਹੀ ਗੁਰੂ ਮਹਾਰਾਜ ਕਿਰਪਾ ਬਣਾਈ ਰੱਖਣ ਅਤੇ ਚੜ੍ਹਦੀ ਕਲਾ। ਤਾਂ ਤੁਹਾਨੂੰ ਇੱਥੇ ਪਟਵਾਰੀ ਦੀ ਜੋਬ ਵੀ ਮਿਲ ਸਕਦੀ ਸੀ, ਤਾਂ ਪਟਵਾਰੀ ਦੀ ਜੋਬ ਵੀ ਬਹੁਤ ਵਧੀਆ ਮੰਨੀ ਜਾਂਦੀ ਹੈ, ਤਾਂ ਪਟਵਾਰੀ ਦੀ ਜੋਬ ਨੂੰ ਤੁਸੀਂ ਛੱਡ ਕੇ ਹੈ ਨਾ ਤਾਂ ਆਸਟ੍ਰੇਲੀਆ ਜਾ ਕੇ ਸਟੱਡੀ ਲਈ ਜਾਂਦੇ ਹੋ, ਤਾਂ ਹੁਣ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀ ਕਿ ਇੱਕ ਵਧੀਆ ਜੋਬ ਕਰ ਰਹੇ ਹੋ ਇਸ ਸਮੇਂ, ਤਾਂ ਕੀ ਅੰਤਰ ਲੱਗਦਾ ਕਿ ਇੱਥੇ ਪਟਵਾਰੀ ਰਹਿ ਕੇ ਨੌਕਰੀ ਕਰਨੀ ਵਧੀਆ ਸੀ ਆਸਟ੍ਰੇਲੀਆ ਰਹਿ ਕੇ ਜਿਹੜਾ ਆ, ਕੀ ਫਰਕ ਕੀ ਲੱਗਦਾ ਦੋਨਾਂ ਚੀਜ਼ਾਂ ਦੇ ਵਿੱਚ? ਇਹ ਜੀ ਫਰਕ ਤਾਂ ਚਲੋ ਕੀ ਕਹਿੰਦੇ ਹੁੰਦੇ ਵੀ ਕਰਮ ਇਹ ਧਰਮ ਹੈ ਨਾ, ਜਿੱਥੇ ਵੀ ਦਾਣਾ ਪਾਣੀ ਸੀ, ਜਿੱਥੇ ਗੁਰੂ ਮਹਾਰਾਜ ਨੇ ਚਾਹਿਆ, ਜਿੱਥੇ ਸੰਯੋਗ, ਜਿੱਥੇ ਮਤਲਬ ਕਿਸਮਤ ਸੀ ਉੱਥੇ ਪਹੁੰਚ ਗਏ ਆਪਾਂ ਹੈ ਨਾ, ਅਤੇ ਬਾਕੀ ਚਲੋ ਇੱਥੇ ਵੀ ਵਧੀਆ ਹੀ ਸਾਰਾ ਕੁਛ ਹੈ ਨਾ, ਅਤੇ ਉੱਥੇ ਵੀ ਚਲੋ ਗੁਰੂ ਮਹਾਰਾਜ ਦੀ ਕਿਰਪਾ ਵਾ, ਸਾਰਾ ਕੁਛ ਵਧੀਆ ਵਾ, ਆਪਾਂ ਕਮਿਊਨਿਟੀ ਨੂੰ ਵੀ ਕੁਝ ਨਾ ਸੇਵਾ ਹੀ ਕਰ ਰਹੇ ਹਾਂ ਜੀ ਹੈ ਨਾ, ਜੇ ਇੱਥੇ ਵੀ ਹੁੰਦੇ ਤਿੱਥੇ ਵੀ ਸੇਵਾ ਕਰਨੀ ਸੀ, ਅਤੇ ਚਲੋ ਉੱਥੇ ਪਹੁੰਚ ਗਏ ਹਾਂ, ਉੱਥੇ ਮਿਹਨਤ ਕੀਤੀ, ਚਲੋ ਟਾਈਮ ਸਟਰਗਲ ਸੀ ਪਹਿਲਾਂ ਹੈ ਨਾ, ਪਹਿਲਾਂ ਮੈਂ 5 ਸਾਲ ਜਦੋਂ ਮੈਂ ਪੜ੍ਹਾਈ ਕਰਦਾ ਸੀ ਉਦੋਂ 4 ਸਾਲ ਉਦੋਂ ਮੈਂ ਰੈਸਟੋਰੈਂਟ ਕੰਮ ਕੀਤਾ ਨਾ, ਇੰਡੀਅਨ ਰੈਸਟੋਰੈਂਟ ਦੇ ਵਿੱਚ, ਅਤੇ ਪਰ ਮਤਲਬ ਇਹ ਸੀ ਕਿ ਮੈਂ ਕਈ ਵਾਰ ਡੋਲ ਜਾਂਦਾ ਹਾਂ ਕਿ ਨਹੀਂ ਮੇਰੇ ਨਾਲ ਦੇ ਉੱਥੇ ਕੋਈ, ਮੈਂ ਜਦੋਂ ਯੂਨੀਵਰਸਿਟੀ ਦੇ ਵਿੱਚ ਪੜ੍ਹਦਾ ਹਾਂ ਉੱਥੇ ਕੋਈ ਪੰਜਾਬੀ ਨਹੀਂ, ਮਤਲਬ ਸਰਦਾਰ ਮੁੰਡਾ ਕੋਈ ਨਹੀਂ, ਕੋਈ ਪੰਜਾਬੀ ਮੁੰਡਾ ਨਹੀਂ, ਸਾਰੇ ਗੋਰੇ ਸੀ, ਸਾਰੇ ਮਤਲਬ ਆਸਟ੍ਰੇਲੀਅਨਸ, ਮੇਨ ਸਟ੍ਰੀਮ ਆਸਟ੍ਰੇਲੀਅਨ ਸੀ, ਬਾਕੀ ਥੋੜ੍ਹੇ ਚਾਈਨੀਜ਼ ਸਟੂਡੈਂਟਸ ਹੈ ਨਾ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਹੁੰਦੇ, ਅਤੇ ਮੈਂ ਕਈ ਵਾਰ ਡੋਲਣਾ। ਮੈਨੂੰ ਇਹ ਗੱਲ ਦੱਸੋ ਕਿ ਜਦੋਂ ਅਸੀਂ ਅਕਸਰ ਦੇਖਦੇ ਹਾਂ ਕਿ ਜਦੋਂ ਫੋਰਨ ਜਾਣਾ ਹੁੰਦਾ ਨਾ, ਤਾਂ ਜਦੋਂ ਏਜੰਟ ਕੋਲ ਜਾਂਦੇ ਨੇ ਤਾਂ ਇਹ ਕਹਿੰਦੇ ਕਿ ਸਾਨੂੰ ਇਹ ਵਾਲੀ ਕੰਟਰੀ ਪਹੁੰਚਾ ਦਿਓ, ਸਾਨੂੰ ਕੋਰਸ ਨਾ ਕੋਈ ਲੈਣਾ ਦੇਣਾ ਨਹੀਂ ਆ, ਫਿਰ ਤੁਸੀਂ ਸਿਲੈਕਸ਼ਨ ਆਪ ਕੀਤੀ ਸੀ ਕੋਰਸ ਦੀ ਜਾਂ ਜਿਹੜੇ ਏਜੰਟ ਕੋਲ ਗਏ ਸੀ ਉਹਨੇ ਕਿਹਾ ਸੀ ਕਿ ਇਸ ਕੋਰਸ ਦੇ ਵਿੱਚ? ਇਹ ਸਿਲੈਕਸ਼ਨ ਮੈਂ ਆਪ ਹੀ ਕੀਤੀ ਸੀ, ਉੱਦਾਂ ਨੋਰਮਲ ਜਿਹੜੀ ਗ੍ਰੈਜੂਏਸ਼ਨ ਹੁੰਦੀ ਉਹ 3 ਸਾਲ ਦੀ ਹੁੰਦੀ, ਜਿੱਦਾਂ ਨਰਸਿੰਗ ਹੋ ਗਈ ਜਾਂ ਕਿਸੇ ਵੀ ਤਰ੍ਹਾਂ ਦੀ IT ਤੁਸੀਂ ਕਹਿ ਲਓ, ਕਿਸੇ ਵੀ ਤਰ੍ਹਾਂ ਦੀ ਗ੍ਰੈਜੂਏਸ਼ਨ ਹੋਵੇ ਉਹ 3 ਸਾਲ ਦੀ ਹੁੰਦੀ ਆ, ਪਰ ਇਹ 4 ਸਾਲ ਦੀ ਸੀ, ਅਤੇ ਇਹਦੀ ਫੀਸ ਵੀ ਕਾਫੀ, ਚਲੋ ਮਤਲਬ ਟਾਈਮ ਲੰਘ ਗਿਆ ਹੈ ਨਾ, ਮਿਹਨਤ ਕੀਤੀ ਆ, ਅਤੇ ਪਰ ਇਹ ਵਾ ਕਿ ਉੱਥੇ ਵਧੀਆ ਵਾ, ਜੋ ਵੀ ਆ ਵਧੀਆ ਵਾ। ਤਾਂ ਹੁਣ ਅਕਸਰ ਅਸੀਂ ਦੇਖਦੇ ਹਾਂ ਕਿ ਇੰਡੀਆ ਦੇ ਵਿੱਚ ਡਾਕਟਰ ਜਿਹੜਾ ਆ ਉਹ ਆਪਣੀ ਵਾਈਫ ਡਾਕਟਰ ਲੱਭਦਾ, ਇੰਜੀਨੀਅਰ ਇੰਜੀਨੀਅਰ ਲੱਭਦਾ, ਟੀਚਰ ਟੀਚਰ ਲੱਭਦਾ, ਤਾਂ ਤੁਸੀਂ ਆਸਟ੍ਰੇਲੀਆ ਦੇ ਵਿੱਚ ਉੱਥੇ ਪੁਲਿਸ ਦੇ ਵਿੱਚ ਕੰਮ ਕਰ ਰਹੇ ਹੋ ਹੈ ਨਾ, ਤਾਂ ਮੈਰਿਜ ਜਿਹੜੀ ਤੁਸੀਂ ਇੰਡੀਆ ਦੇ ਵਿੱਚ ਕਰਵਾ ਰਹੇ ਹੋ ਇੱਕ ਨੋਰਮਲ ਪਰਿਵਾਰ ਦੀ ਲੜਕੀ ਦੇ ਨਾਲ, ਤੁਸੀਂ ਸੋਚਿਆ ਨਹੀਂ ਕਿ ਮੈਂ ਵੀ ਕਿਤੇ ਨਾ ਕਿਤੇ ਆਸਟ੍ਰੇਲੀਆ ਦੇ ਵਿੱਚ ਜਿਹੜੀ ਲੜਕੀ ਉਹ ਲੱਭਾਂ ਜਿਹੜੀ ਜੋਬ ਕਰਦੀ ਹੋਵੇ? ਨਹੀਂ, ਇਹ ਤਾਂ ਬਾਕੀ ਜੀ ਸੰਯੋਗਾਂ ਦੀ ਗੱਲ ਹੁੰਦੀ ਹੈ ਨਾ ਸਾਰੀ, ਬਾਕੀ ਜੋ ਵੀ ਰਿਸ਼ਤੇ ਦੀ ਗੱਲ ਹੋ ਗਈ ਸੰਯੋਗਾਂ ਦੀ ਗੱਲ ਹੁੰਦੀ, ਬਾਕੀ ਜਿੱਥੇ ਮੇਰੇ ਮਦਰ ਨੇ ਚਾਹਿਆ ਜਿੱਥੇ ਸੰਯੋਗ ਹੀ ਉੱਥੇ ਉੱਥੇ ਹੀ ਹੋਣਾ ਸੀ ਹੈ ਨਾ, ਬਾਕੀ ਸਾਨੂੰ ਮਤਲਬ ਵੈਲਿਊਜ਼ ਇੱਦਾਂ ਦੀਆਂ ਵਾ ਹੈ ਨਾ, ਬਾਕੀ ਜਿੱਦਾਂ ਵੀ ਆ ਜਿੱਥੇ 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 ਕਿਹਦੀ ਸੈਟਿੰਗ ਹੁੰਦੀ ਹੈ ਨਾ ਉੱਦਾਂ ਉੱਦਾਂ ਵਧੀਆ, ਹਰ ਇੱਕ ਦਾ ਵਧੀਆ ਹੋਣਾ ਚਾਹੀਦਾ ਜਿੱਥੇ ਕਿਹਦੀ ਸੈਟਿੰਗ ਆ ਗਈ ਉੱਥੇ। ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਅੱਜ ਵੀ ਜਹਾਜ਼ ਹੀ ਜਿਹੜੇ ਨੇ ਵਿਦੇਸ਼ਾਂ 'ਚ ਜਾ ਰਹੇ ਆ ਔਰ ਜਿਹੜਾ ਜਾਣਾ ਚਾਹੁੰਦੇ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਹਾਂਜੀ, ਮੇਰਾ ਮੈਸੇਜ ਇਹੀ ਆ ਕਿ ਮਿਹਨਤ ਕਰਨੀ ਨਹੀਂ ਛੱਡਣੀ ਚਾਹੀਦੀ, ਮਿਹਨਤ ਕਰਨ ਵਾਲਾ ਬੰਦਾ ਕਦੇ ਮਰਦਾ ਨਹੀਂ, ਉੱਦਾਂ ਬੰਦਾ ਭੁੱਖਾ ਮਰ ਜਾਏਗਾ, ਪਰ ਜਿਹੜਾ ਬੰਦਾ ਮਿਹਨਤ ਕਰਦਾ ਬੰਦਾ ਹਮੇਸ਼ਾ ਸਟਰੋਂਗ ਹੁੰਦਾ ਵਾ, ਮਰਦਾ ਨਹੀਂ ਹੈ ਨਾ, ਅਤੇ ਜੇ ਮਿਹਨਤ, ਮੇਰਾ ਇਹੀ ਸੰਦੇਸ਼ ਹੈ ਕਿ ਜਦੋਂ ਤੁਸੀਂ ਮਤਲਬ ਕਿਸੇ ਏਜੰਟ ਦੇ ਥਰੂ ਵੀ ਜਾਂਦੇ ਜੇ ਤੁਸੀਂ ਜਾਂ ਤੁਸੀਂ ਆਪ ਜਾਂਦੇ ਜੇ, ਅਤੇ ਪਲੀਜ਼ ਇੱਕ ਵਾਰੀ ਮਤਲਬ ਯੂਨੀਵਰਸਿਟੀ ਬਾਰੇ ਪਤਾ ਕਰ ਲਿਆ ਜਾਵੇ ਅਤੇ ਕੋਰਸ ਬਾਰੇ ਪਤਾ ਕਰ ਲਿਆ ਜਾਵੇ ਹੈ ਨਾ, ਵੀ ਉਹਦੇ ਵਿੱਚ ਕੱਲ੍ਹ ਨੂੰ ਉਹਦਾ ਕੀ ਫਿਊਚਰ ਹੈ, ਉਹਦਾ ਕੀ ਸਕੋਪ ਹੈ, ਕੱਲ੍ਹ ਨੂੰ ਜੋਬ ਓਪਰਚੁਨਿਟੀਜ਼ ਜਾਂ
ਸਾਡੇ ਮੇਨ ਮਤਲਬ ਪੀ ਆਰ ਵਾਸਤੇ ਵੀ ਆਪਾਂ ਹੈ ਨਾ ਕਾਫ਼ੀ ਇੱਕ ਬੜੀ ਵੱਡੀ ਗੱਲ ਹੁੰਦੀ ਪੀ ਆਰ ਲੈਣਾ ਵੀ ਕਿਸੇ ਦੂਜੇ ਵੈਸਟਰਨ ਕੰਟਰੀ 'ਚ ਹੈ ਨਾ ਡਿਵੈਲਪਡ ਕੰਟਰੀ ਦੀ ਅਤੇ ਇਹਨਾਂ ਚੀਜ਼ਾਂ ਨੂੰ ਪਹਿਲੋਂ ਸਾਰਾ ਕੁਝ ਇਵੈਲੂਏਟ ਕਰਕੇ ਹੈ ਨਾ ਫਿਰ ਹੀ ਸਾਨੂੰ ਐਡਮਿਸ਼ਨ ਲੈਣੀ ਚਾਹੀਦੀ ਆ ਅਤੇ ਜਿਹੜੀ ਤੁਸੀਂ ਪੜ੍ਹਾਈ ਚੁਣੀ ਉਹਦੇ ਫਾਇਦੇ 'ਚ ਵੇਖਣੇ ਚਾਹੀਦੇ ਆ ਕਿ ਉਹਦਾ ਕਰੀਅਰ ਪਾਥਵੇਜ਼ ਕੀ ਆ ਕਿ ਤੁਸੀਂ ਕਿੱਥੇ ਕਿਹੜੇ ਕਿਹੜੇ ਕਰੀਅਰ ਵਿੱਚ ਜਾ ਸਕਦੇ ਜੇ ਹੁਣ ਜਿਹੜਾ ਮੇਰਾ ਪ੍ਰੋਫੈਸ਼ਨ ਆ ਹੁਣ ਮੈਂ ਚਾਈਲਡ ਪ੍ਰੋਟੈਕਸ਼ਨ ਦੇ ਵਿੱਚ ਕੰਮ ਕਰ ਰਿਹਾ ਜੇ ਮੈਂ ਚਾਹਵਾਂ ਕਿ ਮੈਂ ਡਿਸਬਿਲਿਟੀ ਜਿੱਦਾਂ ਸਾਡੇ ਉੱਥੇ ਆਸਟ੍ਰੇਲੀਆ ਦੇ ਵਿੱਚ ਨੈਸ਼ਨਲ ਡਿਸਬਿਲਿਟੀ ਇੰਸ਼ੋਰੈਂਸ ਸਕੀਮ ਆ ਕਿ ਜਿਹੜੇ ਬੱਚੇ ਜਾਂ ਮਾਨਸਿਕ ਤੌਰ 'ਤੇ ਅਪਾਹਜ ਹੁੰਦੇ ਆ ਜਾਂ ਸਰੀਰਕ ਤੌਰ 'ਤੇ ਅਪਾਹਜ ਹੁੰਦੇ ਆ ਉਹ ਫਿਰ ਨੈਸ਼ਨਲ ਡਿਸਬਿਲਿਟੀ ਇੰਸ਼ੋਰੈਂਸ ਸਕੀਮ ਉਹ ਸਾਰੀ ਮਤਲਬ ਉਹਨਾਂ ਨੂੰ ਫੰਡਿੰਗ ਦਿੰਦੀ ਆ ਉਹਨਾਂ ਦਾ ਇਲਾਜ ਵਾਸਤੇ ਜਾਂ ਲਾਈਫ ਟਾਈਮ ਫੰਡਿੰਗ ਦਿੰਦੀ ਆ ਉਹਦੇ ਵਿੱਚ ਵੀ ਜਾ ਸਕਦਾ ਬਾਕੀ ਜਿਹੜੇ ਰੈਫਿਊਜੀਜ਼ ਹੁੰਦੇ ਆ ਜਿੱਦਾਂ ਅਫਗਾਨਿਸਤਾਨ ਜਾਂ ਸੀਰੀਆ ਇਰਾਕ ਇਹਨਾਂ ਕੰਟਰੀਜ਼ ਤੋਂ ਰੈਫਿਊਜੀਜ਼ ਜਾਂਦੇ ਆ ਅਫਰੀਕਨ ਕੰਟਰੀਜ਼ ਤੋਂ ਉਸ ਫੀਲਡ ਵਿੱਚ ਵੀ ਆਪਾਂ ਕੰਮ ਕਰ ਸਕਦੇ ਹਾਂ ਯੂਨਾਈਟਿਡ ਨੇਸ਼ਨ ਦੇ ਵਿੱਚ ਕੰਮ ਕਰ ਸਕਦੇ ਹਾਂ ਇਸ ਪੜ੍ਹਾਈ ਦੇ ਨਾਲ ਹੈ ਨਾ ਅਤੇ ਬਾਕੀ ਜੋ ਪਰਮਾਤਮਾ ਨੇ ਚਾਹਿਆ ਹੈ ਨਾ ਹਾਂਜੀ ਠੀਕ ਹੈ ਧੰਨਵਾਦ ਸੋ ਇਹ ਸਨ ਸਾਡੇ ਨਾਲ ਉਹ ਨੌਜਵਾਨ ਜਿਨ੍ਹਾਂ ਵੱਲੋਂ ਪਲੱਸ ਟੂ ਕਰਨ ਤੋਂ ਬਾਅਦ ਆਸਟ੍ਰੇਲੀਆ ਜਾਇਆ ਜਾਂਦਾ ਉੱਥੇ ਜਿਵੇਂ ਇਹਨਾਂ ਦੱਸਿਆ ਕਿ 4 ਸਾਲ ਦੀ ਆਪਣੀ ਪੜ੍ਹਾਈ ਕੰਪਲੀਟ ਕਰਨ ਤੋਂ ਬਾਅਦ ਆਸਟ੍ਰੇਲੀਆ ਪੁਲਿਸ ਦੇ ਵਿੱਚ ਇਹਨਾਂ ਵੱਲੋਂ ਆਪਣੀਆਂ ਹੁਣ ਸੇਵਾਵਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ ਸੋ ਤੁਸੀਂ TBN ਦੇ ਨਾਲ ਜੁੜੇ ਹੋਏ ਸੀ ਦੂਜੇਵਾਲ ਤੋਂ ਪ੍ਰਦੀਪ ਅਰੋੜਾ